Dio. तेरे कुण बहुते मैं एक ना जानिया, मैं मूर्ख किस जीजै, प्रणवत नानक सुन मेरे सहबा, डुबदा पत्थर लीजै, प्रणवत नानक सुन मेरे साहिबा, डुबदा पत्थर लीजै। सतगुरु गुरु ग्रंथ साहिब सच्चे पातशाह जी दे पावन पवित्र चरण कमलां विच जुड़ मिल बैठे सतसंगी प्यारियो, सब तो पहला अदब सत्कार नाल गुरु फतेह जी सांझ करिए। प्यार नाल आखो जी वाहिगुरु जी का खालसा, वाहिगुरु जी की फतेह। मेरे बच्चों वर्गे गुरु घर के महान कीर्तनीए भाई साहब भाई हरजिंदर सिंह जी खन्ने वाले, उन्हां पासों आप जी ने अमृत बाणी का कीर्तन सरवण किया है। सतगुरु का तो मेहर करे सानू सुनन की अते कमाउन की जाच आ जाए, उन्होंने जीवन में होर तरक्कियां बख्शे, अपने चरण कमलों का प्यार बख्शे। आने वाले दिनों में धन गुरु तेग बहादुर साहब जी का शहीदी पुरब आ रहा है, उसे नूं समर्पित इस समागम के जितने भी दीवान ने अपा उन्हां दे जीवन की ही विचार सांझी करनी है, शुरू करनी चाहना है। दुनिया के अंदर आया हर मनुख अपने स्वार्थ दियां कंधां बना के ईरखा द्वेष भावना में जीवन गुजार के तुर जाता है। बैर विरोध काम क्रोध मोह झूठ बेकार महां लोभ त्रोह, इहों जुगत बिहाने कई जन्म, नानक रख लियो आपन कर करम। मनुख की जिंदगी का बहुता हिस्सा इवें गुजर जाता है। सतगुरु ने, और इतों तक मैं बेनती कर दिया, धार्मिक दायरिया ने भी किहो जे स्थान बना ले सन, एक दूजे नाल धर्म के नाते भी खह मरना उन्होंने लोगों ने अपनी जिंदगी का एक साधन बना लिया। धर्म की दुनिया में भी कल्पना है, संसार के भी आम मनुख की जिंदगी दे विच भी एक कल्पना सी। बल्कि मैं बेनती करा, जे तुसी कदे समझना होवे ते कदे विचार करके देखियो, गुरु घर का सफर असल विच तलवंडी तो लेके करतारपुर दा है। तलवंडी कहिंदे ने जिथे तल वंडिया पिया, लोक वंडे पए ने, कोई किसी चीज़ के नाम ते कोई किसी चीज़ के नाम ते। तलवंडी तो तुर के करतारपुर पहुंचना है, करतार की गोद विच पहुंचना है। करतारपुर विच कोई वंडी नहीं, उत्ते कोई वंडी नहीं है, सारे एको जे ने। जिंदगी का निशाना गुरु घर का यह है। तो मैं गल नेड़े करा, चारे पासे स्वार्थ दियां दीवारां विच उलझे हुए लोगों ने एक दूजे के खून के प्यासे बन धर्म नूं पंख करके उडरिया वाली अवस्था बनाई हुई सी। उस वेले मनुखता ने पुकार की, गुरु नानक साहिब सच्ची पातशाह जगत विच आए। शब्द भाई गुरदास जी ने बड़ी बारी पढ़ दियो, सुनी पुकार दा तार प्रभ गुरु नानक जग माहे पठाया। सतगुरु जी ने आके वेखिया, ये उपदेश किसे एक लई ना होवे, समुची मानवता लई होवे। जिस दिन बाबे ने सुल्तानपुर लोधी विच इक दानी नजर नाल देखिया, उस दिन बाबा देखे ध्यान तर जलती सब पृथ्वी जिस आई, बाजो गुरु गुबार है करदी सुनी लुकाई। सतगुरु उदों ही कृपा कर दिती, नाम दे छट्टे मार के
ਇਸ ਤਰਫ ਦੀ ਲੁਕਾਈ ਨੂੰ ਸ਼ਾਂਤ ਕਰਨਾ ਸ਼ੁਰੂ ਕੀਤਾ। ਉਹ ਜਗਤ ਗੁਰ ਬਾਬੇ ਦੀ ਹੀ ਜੋਤ ਨੌਵੇਂ ਸਤਿਗੁਰ ਦੇ ਰੂਪ ਵਿੱਚ ਵਿਚਰਦੀ ਹੈ, ਉਹਦਾ ਜ਼ਿਕਰ ਆਪਾਂ ਕਰਨਾ। ਇੱਕ ਮੈਂ ਬੇਨਤੀ ਹੋਰ ਕਰਦੇ ਹਾਂ, ਇਹ ਹਮੇਸ਼ਾ ਯਾਦ ਰੱਖਿਆ ਕਰੀਏ, ਜਨਮ ਮਰਨ ਦੋਹੂ ਮੈਂ ਨਾਹੀਂ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰਸ਼ੋ ਲੈਣ ਮਿਲਾਏ। ਗੁਰੂ ਜੰਮਣ ਮਰਨ ਵਿੱਚ ਨਹੀਂ ਹੁੰਦਾ, ਗੁਰੂ ਜੀਵਨ ਦੀ ਭਟਕਣਾ ਵਿੱਚ ਨਹੀਂ ਹੁੰਦਾ। ਗੁਰੂ ਤੇ ਸਾਨੂੰ ਇੱਕ ਰਾਹ ਵਿਖਾਉਣ ਆਉਂਦੇ ਨੇ, ਸੱਚਾ ਸੁੱਚਾ ਰਾਹ ਵਿਖਾ ਕੇ ਆਪਣੇ ਜੀਵਨ ਦਾ ਦਾਮਨ ਸੰਕੋਚ ਲੈਂਦੇ ਨੇ। ਉੱਥੇ ਪਰਉਪਕਾਰੀ ਨੇ ਸਾਨੂੰ ਜੀਵਨ ਦਾਨ ਦੇਣ ਆਏ ਨੇ। ਤੀਜੀ ਬੇਨਤੀ ਕਰਾਂ, ਸੰਸਾਰ ਦੂਜੇ ਦਾ ਬੁਰਾ ਚਿਤਵਦਾ, ਬੁਰਾ ਕਰਦਾ। ਕੋਈ ਵਿਰਲਾ ਪੁਰਖ ਹੈ ਦੁਨੀਆਂ ਦੇ ਅੰਦਰ ਜਿਹੜਾ ਕਿਸੇ ਦੂਜੇ ਦਾ ਭਲਾ ਸੋਚਦਾ। ਉਹਨਾਂ ਚੋਂ ਕਰਨ ਵਾਲੇ ਬੜੇ ਵਿਰਲੇ ਹੁੰਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਨੋ ਇਸ ਸ਼ਲੋਕ ਦੇ ਅਰਥ ਕਰ ਦਿੱਤੇ ਆਪਣੇ ਜੀਵਨ ਕਾਲ ਅੰਦਰ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਉਹਨਾਂ ਦਾ ਜੀਵਨ ਸਮੁੱਚਾ ਇੱਕ ਪਰਉਪਕਾਰੀ ਜੀਵਨ ਹੈ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਘਰ ਪੰਜ ਪੁੱਤਾਂ ਦਾ ਤੇ ਇੱਕ ਬੇਟੀ ਦਾ ਜਨਮ ਹੋਇਆ। ਬਾਬਾ ਗੁਰਦਿੱਤਾ ਜੀ, ਬੀਬੀ ਵੀਰੋ ਜੀ, ਬਾਬਾ ਸੂਰਜਮੱਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ। ਇਹ ਵੀ ਗੱਲ ਖਿਆਲ ਕਰਨ ਯੋਗ ਹੈ, ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਇਹ ਮਾਣ ਹਾਸਲ ਹੈ, ਉੱਥੇ ਦੋ ਗੁਰੂਆਂ ਦਾ ਪ੍ਰਕਾਸ਼ ਹੋਇਆ। ਤੁਸੀਂ ਅੱਜ ਵੀ ਕਿਤੇ ਜਾ ਕੇ ਦੇਖੋ, ਇੱਕ ਸਥਾਨ ਦਾ ਨਾਂ ਹੈ ਗੁਰੂ ਕਾ ਬਾਜ਼ਾਰ। ਗੁਰੂ ਕੇ ਬਾਜ਼ਾਰ ਦੀ ਇੱਕ ਗਲੀ ਵਿੱਚ ਇੱਕ ਘਰ ਹੈ, ਉਹਦਾ ਨਾਂ ਹੈ ਗੁਰੂ ਕੇ ਮਹਿਲ। ਗੁਰੂ ਕੇ ਮਹਿਲ ਦੇ ਪਾਵਨ ਸਥਾਨਾਂ ਦੇ ਉੱਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਜਾਂ ਅੰਮ੍ਰਿਤਸਰ ਸਾਹਿਬ ਜੀ ਧਰਤੀ ਉੱਤੇ ਦਰਬਾਰ ਸਾਹਿਬ ਦੇ ਅੰਦਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਦੋ ਗੁਰੂਆਂ ਦਾ ਪ੍ਰਕਾਸ਼ ਸਿਰਫ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੋਇਆ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਸ਼ੁਭ ਅੰਮ੍ਰਿਤ ਵੇਲੇ ਆਸਾ ਕੀ ਵਾਰ ਦਾ ਕੀਰਤਨ ਸੁਣ ਕੇ ਦਰਬਾਰ ਸਾਹਿਬ ਚੋਂ ਆਏ ਨੇ। ਘਰੋਂ ਸੁਨੇਹਾ ਆਇਆ ਹੋਇਆ ਸੀ, ਸਿੱਖ ਸੰਗਤ ਨੇ ਗੁਰੂ ਜੀ ਨੂੰ ਵਧਾਈ ਦਿੱਤੀ। ਸਾਹਿਬ ਨੇ ਕਾਰਨ ਪੁੱਛਿਆ, ਪਤਾ ਲੱਗਿਆ ਪੰਜਵੇਂ ਸਾਹਿਬਜ਼ਾਦੇ ਦਾ ਪ੍ਰਕਾਸ਼ ਹੋਇਆ। ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਕੇ ਸ਼ੁਕਰ ਕੀਤਾ, ਨਾਲ ਇੱਕ ਮੰਗ ਕੀਤੀ ਦਾਤਿਆ, ਇੱਕ ਰਹਿਮਤ ਕਰੀ, ਸਭ ਗੁਣ ਤੇਰੇ ਮੈਂ ਨਾਹੀਂ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਜੀਵਨ ਵਿੱਚ ਗੁਣਾਂ ਦੀ ਦਾਤ ਬਖਸ਼ਿਸ਼ ਕਰਿਓ ਤਾਂ ਕਿ ਜੀਵਨ ਸਫਲ ਤੇ ਸੁਹੇਲਾ ਹੋ ਸਕੇ। ਸਾਹਿਬ ਜੀ ਘਰ ਗਏ ਨੇ, ਕੁਝ ਸਮੇਂ ਬਾਅਦ ਬੱਚੇ ਨੂੰ ਮਿਲਾਇਆ। ਬੱਚੇ ਨੂੰ ਮਿਲ ਕੇ ਮਸਤਕ ਚੁੰਮ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਹਿਲਾ ਨਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਿਆਗਮੱਲ ਰੱਖਿਆ। ਅਪ੍ਰੈਲ ਦੀ ਪਹਿਲੀ ਤਰੀਕ ਨੂੰ 1621 ਦੇ ਵਿੱਚ ਐਤਵਾਰ ਦਾ ਦਿਨ ਅੰਮ੍ਰਿਤ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ। ਮਾਂ ਦਾ ਨਾਂ ਮਾਤਾ ਨਾਨਕੀ ਹੈ। ਇੱਥੇ ਪ੍ਰਕਾਸ਼ ਹੋਣ ਤੋਂ ਬਾਅਦ ਵਿੱਚ ਨਾਂ ਰੱਖ ਦਿੱਤਾ ਗਿਆ। ਸਤਿਗੁਰ ਜੀ ਨੇ ਇਹਨਾਂ ਗਲੀਆਂ ਵਿੱਚ, ਸਤਿਗੁਰ ਜੀ ਨੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ ਜ਼ਿੰਦਗੀ ਦੇ 9 ਸਾਲ ਗੁਜ਼ਾਰੇ ਨੇ। ਸੌਖਾ ਸੌਖਾ ਕਰਕੇ ਮੈਂ ਸਾਂਝਾ ਕਰਾਂਗਾ ਬਾਕੀ ਦਿਨਾਂ 'ਚ ਵੀ, ਤਾਂ ਕਿ ਸਾਡੀ ਦਿਲ ਦੀ ਤਖਤੀ 'ਤੇ ਲਿਖਿਆ ਜਾਏ। 1621 ਵਿੱਚ ਪ੍ਰਕਾਸ਼ ਹੁੰਦਾ ਹੈ, 1630 ਵਿੱਚ ਸਤਿਗੁਰ ਜੀ ਇੱਥੋਂ ਚਲੇ ਜਾਂਦੇ ਨੇ ਬਾਕੀ ਥਾਵਾਂ 'ਤੇ ਵਿਚਰਨ ਵਾਸਤੇ, ਅੰਮ੍ਰਿਤਸਰ ਸਾਹਿਬ ਨੂੰ ਛੱਡ ਕੇ। ਜਿਹੜੀ ਬੇਨਤੀ ਕਰਨ ਲੱਗਾ ਸਾਂ, ਉਹਨਾਂ 9 ਸਾਲਾਂ ਦੇ ਵਿੱਚ ਵੀ
ਇਹ ਸਾਡੀ ਬਦਕਿਸਮਤੀ ਹੈ। 9 ਸਾਲਾਂ ਦੇ ਵਿੱਚ ਚਲੋ ਬਚਪਨ ਦੀਆਂ ਥੋੜ੍ਹੀਆਂ ਘਟਨਾਵਾਂ ਹੋਣਗੀਆਂ, ਪਰ ਸਾਡੇ ਕੋਲ ਜਿੰਨਾ ਸਾਡਾ ਮਾਣ ਮੱਤਾ ਇਤਿਹਾਸ ਹੈ ਉਨਾ ਅਸੀਂ ਸਾਂਭ ਨਹੀਂ ਸਕੇ। ਉਹਨਾਂ 9 ਸਾਲਾਂ ਦੇ ਵਿੱਚ ਵੀ ਇੱਕ ਘਟਨਾ ਅੱਤ ਦੀ ਪਿਆਰੀ ਅਤੇ ਸਾਨੂੰ ਗੁਰੂ ਘਰ ਦੀ ਵਿਚਾਰ ਬਾਰੇ ਸੁਚੇਤ ਕਰਦੀ ਹੈ। ਉਹ ਵਿਚਾਰ ਹੈ ਬਾਬਾ ਗੁਰਦਿੱਤਾ ਜੀ ਦੀ ਸ਼ਾਦੀ ਹੈ। ਕੁਦਰਤੀ ਸੁਭਾਅ ਹੈ ਮਨੁੱਖ ਦਾ, ਇਹੋ ਜਿਹੀਆਂ ਖੁਸ਼ੀਆਂ ਵਿੱਚ ਜਦੋਂ ਨਵੇਂ ਕੱਪੜੇ ਪਾ ਕੇ ਤੁਰਦਾ ਹੈ ਤੇ ਉਹਨੂੰ ਪਕੜ ਬਹੁਤੀ ਹੁੰਦੀ ਹੈ। ਉਹ ਚਾਹਤ ਹੁੰਦੀ ਹੈ ਵੀ ਜਿਹੜੀਆਂ ਚੀਜ਼ਾਂ ਮੇਰੇ ਕੋਲ ਨੇ ਉਹ ਮੇਰੇ ਕੋਲ ਹੋਣ। ਪਰ ਬਰਾਤ ਚੜ੍ਹਨ ਲੱਗੀ ਹੈ, ਇਹ ਕੁਦਰਤੀ ਗੱਲ ਹੈ। ਆਮ ਲੋਕਾਂ ਦੀ ਵਿਆਹ ਸ਼ਾਦੀ ਵੇਲੇ ਵੀ ਬਹੁਤ ਕੁਝ ਵੰਡਿਆ ਜਾਂਦਾ ਹੈ, ਤੇ ਗੁਰੂ ਘਰ ਦੀ ਸ਼ਾਦੀ ਵੇਲੇ ਤਾਂ ਕੁਦਰਤੀ ਗੱਲ ਹੈ ਇੱਕ ਵੱਖਰੀ ਤਰ੍ਹਾਂ ਦੀ ਸ਼ਾਨੋ ਸ਼ੌਕਤ ਹੈ। ਗਰੀਬ ਦੀ ਜ਼ਿੰਦਗੀ ਵਿੱਚ ਖੁਸ਼ੀ ਦੇ ਪਲ ਬਹੁਤ ਘੱਟ ਆਉਂਦੇ ਨੇ, ਉਹ ਬਹੁਤ ਵਾਰੀ ਦੂਜਿਆਂ ਦੀ ਖੁਸ਼ੀ ਨੂੰ ਦੇਖ ਕੇ ਆਪਣੇ ਜੀਵਨ ਵਿੱਚ ਆਨੰਦ ਮਾਣ ਲੈਂਦਾ ਹੈ। ਬਾਬਾ ਗੁਰਦਿੱਤਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਪੁੱਤਰ ਦੀ ਸ਼ਾਦੀ ਹੈ, ਜਿੱਥੇ ਬਾਕੀ ਸਿੱਖ ਸੰਗਤਾਂ ਬੜੇ ਪਿਆਰ ਨਾਲ, ਕਿਉਂਕਿ ਪਾਤਸ਼ਾਹ ਸਿਰ ਪਾਤਸ਼ਾਹ ਦੇ ਪੁੱਤਰ ਦੀ ਸ਼ਾਦੀ ਹੈ ਤੇ ਆਮ ਲੋਕੀ ਵੀ ਤਿਆਰ ਨੇ, ਗੁਰੂ ਘਰ ਵੱਲੋਂ ਵੀ ਸਿੱਖਾਂ ਨੇ ਵੱਖਰੀ ਤਿਆਰੀ ਕੀਤੀ। ਉਹਦੇ ਦਰਮਿਆਨ ਇੱਕ ਕੋਈ ਗਰੀਬੜਾ ਜਿਹਾ ਬੱਚਾ, ਉਹਦੇ ਸਰੀਰ ਉੱਤੇ ਇੱਕ ਵੀ ਕੱਪੜਾ ਨਹੀਂ, ਜਿਹਦੇ ਸਰੀਰ ਉੱਤੇ ਪਾਉਣ ਲਈ ਕੱਪੜਾ ਨਹੀਂ, ਉਹਦੇ ਘਰ ਦਾ ਗੁਜ਼ਰਾਨ ਕਿਹੋ ਜਿਹਾ ਹੋਵੇਗਾ ਸ਼ਾਇਦ ਇਹ ਅੰਦਾਜ਼ਾ ਲਾਉਣਾ ਔਖਾ ਹੈ, ਕਿਉਂਕਿ ਰੱਜ ਕੇ ਰੋਟੀ ਵੀ ਨਾ ਮਿਲਦੀ ਹੋਵੇਗੀ। ਉਹ ਬੱਚਾ ਛੋਟੇ ਜਿਹੇ ਕੱਦ ਦਾ ਹੈ, ਕਦੇ ਕਦਾਈ ਉਹਦਾ ਜੀ ਕਰਦਾ ਮੈਂ ਅੱਗੇ ਜਾ ਕੇ ਬਰਾਤ ਵੇਖਾਂ। ਜਦੋਂ ਅੱਗੇ ਆਉਂਦਾ ਹੈ ਸਰੀਰ ਉੱਤੇ ਸਿਰਫ ਇੱਕ ਛੋਟਾ ਜਿਹਾ ਕੱਪੜਾ ਪਾਇਆ ਹੋਇਆ, ਜਿਹਦੇ ਨਾਲ ਬਦਨ ਢੱਕਿਆ ਹੋਇਆ, ਹੋਰ ਕੋਈ ਕੱਪੜਾ ਨਹੀਂ ਹੈ। ਜਿਹੜੇ ਅਣਜਾਣ ਲੋਕ ਨੇ ਗੁਰੂ ਘਰ ਦੀ ਮਾਣ ਮਰਿਆਦਾ ਤੋਂ, ਉਹ ਉਹਨਾਂ ਨੂੰ ਪਿੱਛੇ ਕਰ ਦਿੰਦੇ ਨੇ। ਬੱਚਾ ਪਿੱਛੇ ਖਲੋਂਦਾ, ਉਹਦੇ ਸਾਹਮਣੇ ਅੱਗੇ ਵੱਡੇ ਖਲੋਤੇ ਨੇ, ਉਹਨੂੰ ਨਹੀਂ ਦਿਸਦਾ ਘਰੋਂ ਬਰਾਤ ਵੇਖਣ ਆਇਆ ਤੇ ਬਹੁਤੀ ਵਾਰੀ ਪੈਸੇ ਵੀ ਸੁੱਟੇ ਜਾਂਦੇ ਨੇ। ਗਰੀਬ ਨੂੰ ਲਾਹਾ ਹੁੰਦਾ ਮੈਂ 1 ਰੁਪਈਆ ਵੀ ਕਮਾ ਲਾਂ, ਉਸ ਵੇਲੇ ਦੇ ਪੈਸਾ 2 ਪੈਸੇ ਬੜੀ ਵੱਡੀ ਕੀਮਤ ਰੱਖਦੇ ਸਨ। ਗਰੀਬਾਂ ਦੇ ਬੱਚੇ ਅਕਸਰ ਇਹ ਪੈਸੇ ਲੁੱਟਣ ਆਇਆ ਕਰਦੇ ਸਨ, ਅੱਜ ਵੀ ਕਈ ਥਾਵਾਂ ਤੇ ਰੋਹ ਰੀਤਾਂ ਨੇ। ਹੁਣ ਮਨ ਵਿੱਚ ਭਾਵਨਾ ਮੈਂ ਅੱਗੇ ਹੋ ਕੇ ਵੇਖਾਂ ਪਰ ਸਰੀਰ ਤੇ ਕੋਈ ਕੱਪੜਾ ਨਹੀਂ, ਸਾਰੇ ਪਿੱਛੇ ਕਰਨਾ ਚਾਹੁੰਦੇ ਨੇ। ਮੰਨ ਲਓ ਗਰੀਬ ਨੂੰ ਧੱਕੇ ਪੈ ਰਹੇ ਨੇ, ਅੱਗੇ ਜਾਂਦਾ ਧੱਕਾ ਦੇ ਕੇ ਪਿੱਛੇ ਕਰ ਦਿੰਦੇ ਨੇ, ਪਿੱਛੋਂ ਭਾਵਨਾ ਧੱਕੇ ਮਾਰਦੀ ਹੈ ਫਿਰ ਅੱਗੇ ਲੈ ਆਉਂਦੇ ਨੇ। ਇਸ ਧੱਕੇ ਖਾਂਦਿਆਂ ਨੂੰ ਤੇ ਦੇਖਿਆ ਕਈਆਂ ਨੇ, ਪਰ ਯਾਦ ਰੱਖਿਓ ਹਰੇਕ ਬੰਦਾ ਪਰਉਪਕਾਰੀ ਨਹੀਂ ਹੁੰਦਾ। ਗੁਰੂ ਤੇਗ ਬਹਾਦਰ ਸਾਹਿਬ ਜੀ, ਨਿਕਲੀ ਜਿਹੀ ਉਮਰ ਹੈ, ਮੈਂ ਫਿਰ ਦੁਹਰਾਵਾਂ, ਇਸ ਉਮਰ 'ਚ ਬੱਚੇ ਨੂੰ ਖੁਦ ਹੀ ਸ਼ੌਕ ਹੁੰਦਾ ਆਪਾਂ ਬਚਪਨ ਹੰਡਾਇਆ। ਉਹਨਾਂ ਨੇ ਬੱਚੇ ਨੂੰ ਕੋਲ ਜਾ ਕੇ ਬੁਲਾ ਕੇ ਆਪਣੇ ਚੋਲੇ ਨੂੰ ਉਤਾਰਿਆ, ਗਰੀਬ ਦੇ ਗਲ ਵਿੱਚ ਚੋਲਾ ਪਾ ਕੇ, ਜਿਹੜਾ ਸਭ ਤੋਂ ਪਿੱਛੇ ਸੀ ਗੁਰੂ ਨੇ ਕਿਰਪਾ ਕਰਕੇ ਉਹਨੂੰ ਸਭ ਤੋਂ ਅੱਗੇ ਖੜਾ ਕਰ ਦਿੱਤਾ। ਬਸ ਗੁਰੂ ਦਾ ਚੋਲਾ ਮਿਲਣ ਦੀ ਦੇਰ ਸੀ, ਉਹਨੂੰ ਹੁਣ ਕੋਈ ਧੱਕੇ ਨਹੀਂ ਮਾਰਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਆਪ, ਮੈਂ ਨਾਂ ਗੁਰੂ ਤੇਗ ਬਹਾਦਰ ਸਾਹਿਬ ਹੀ ਲੈ ਰਿਹਾ, ਹਾਲਾਂਕਿ ਨਾਂ ਹਜੇ ਤਿਆਗਮੱਲ ਹੈ। ਉਹ ਘਰ ਗਏ, ਘਰ ਜਾ ਕੇ ਪਤਾ ਲੱਗਿਆ ਵੀ ਆਪਣਾ ਚੋਲਾ ਕਿਸੇ ਨੂੰ ਦੇ ਆਏ ਨੇ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਘੁੱਟ ਕੇ ਕਲੇਜੇ ਨਾਲ ਲਾਇਆ, ਮੁੱਖ ਚੁੰਮਿਆ, ਇੱਕ ਬਚਨ ਆਖਿਆ, ਕਹਿਣ ਲੱਗੇ ਪੁੱਤ ਵੇ, ਲੋਕਾਂ ਦੇ ਕੱਪੜੇ ਉਤਾਰਨ ਵਾਲੇ ਪਰਦੇ ਫੋਲਣ ਵਾਲੇ ਤਾਂ ਬੜੇ ਆਉਂਦੇ ਨੇ, ਪਰ ਕੋਈ ਪਰਦਾ ਕੱਜ ਦੇਵੇ, ਕਿਸੇ ਦੇ ਜੀਵਨ ਵਿੱਚ ਕੰਮ ਆ ਜਾਏ,
ਇਹੋ ਜਿਹੇ ਬੜੇ ਘੱਟ ਆਉਂਦੇ ਨੇ। ਸ਼ੁਕਰ ਹੈ ਜਿਹੜਾ ਗੁਰੂ ਘਰ ਦਾ ਸਿਧਾਂਤ ਹੈ ਉਹਦੇ ਮੁਤਾਬਕ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿੱਤਾ, ਪ੍ਰਵਾਨ ਹੋ ਗਿਆ, ਚੁੱਕ ਕੇ ਹਿੱਕ ਨਾਲ ਲਾਇਆ, ਪੁੱਤ ਇਹੀ ਤਾਂ ਗੁਰੂ ਘਰ ਦਾ ਸੁਨੇਹਾ ਹੈ। ਕਿਸੇ ਰੁਲਦੇ ਗਰੀਬ ਨੂੰ ਉਹਨੂੰ ਚੁੱਕ ਕੇ ਗਲੇ ਨਾਲ ਲਾਉਣਾ ਇਹ ਗੁਰੂ ਘਰ ਦਾ ਸੁਨੇਹਾ ਹੈ। ਬੱਚੇ ਨੇ ਤਾਂ ਵਿਆਹ ਵੇਖਿਆ, ਸ਼ਾਦੀ ਹੋਈ, ਸਾਰਾ ਕਾਰਜ ਪੂਰਾ ਹੋਇਆ। ਉਸ ਤੋਂ ਬਾਅਦ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਸਮੇਤ ਪਰਿਵਾਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਸਥਾਨ ਕਰਤਾਰਪੁਰ ਸਾਹਿਬ ਆ ਗਏ। ਕਰਤਾਰਪੁਰ ਸਾਹਿਬ ਦੋ ਨੇ, ਇੱਕ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਵਸਾਇਆ ਹੋਇਆ ਅਤੇ ਦੂਜਾ ਯਾਦ ਰੱਖਿਓ ਜੇ ਗੁਰੂ ਅਰਜਨ ਪਾਤਸ਼ਾਹ ਜੀ ਦਾ ਵਸਾਇਆ ਹੋਇਆ ਜਲੰਧਰ ਦੇ ਬਿਲਕੁਲ ਲਾਗੇ ਹੈ। ਉਸ ਕਰਤਾਰਪੁਰ ਸਾਹਿਬ ਦੇ ਵਿੱਚ ਸਤਿਗੁਰੂ ਜੀ ਦਾ ਨਿਵਾਸ ਹੈ। ਇੱਥੇ ਹੀ ਵਿਚਰਦਿਆਂ ਵੇਖ ਕੇ ਇੱਥੋਂ ਦਾ ਵਸਨੀਕ ਭਾਈ ਲਾਲ ਚੰਦ, ਜਿਉਂ ਅੱਗੇ ਜ਼ਿਕਰ ਆਏਗਾ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ, ਮਾਂ ਗੁਜਰੀ ਦੇ ਪੇਕੇ ਦੋ ਜਗ੍ਹਾ ਸਨ, ਇੱਕ ਕਲਾਨੌਰ ਅੰਬਾਲੇ ਦੇ ਲਾਗੇ ਹੈ, ਇੱਕ ਭਰਾ ਇੱਥੇ ਰਹਿੰਦਾ ਸੀ, ਇੱਕ ਭਰਾ ਕਿਰਪਾਲ ਚੰਦ ਅਤੇ ਦੂਜਾ ਪਿਤਾ ਜੀ ਲਾਲ ਚੰਦ। ਇਹ ਕਰਤਾਰਪੁਰ ਸਾਹਿਬ ਚਲੇ ਗਏ ਸਨ ਜਦੋਂ ਸਤਿਗੁਰਾਂ ਨੇ ਨਗਰ ਵਸਾਇਆ ਸੀ। ਉਸ ਤੋਂ ਕੁਝ ਸਮੇਂ ਬਾਅਦ ਇਹ ਇੱਥੇ ਆ ਕੇ ਵਸ ਗਏ ਸਨ। ਮਾਂ ਗੁਜਰੀ ਦਾ ਇੱਕ ਭਰਾ ਉਹ ਕਲਾਨੌਰ ਰਹਿੰਦਾ, ਅੱਗੇ ਜਾ ਕੇ ਜ਼ਿਕਰ ਆਏਗਾ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ। ਇੱਥੇ ਰਹਿੰਦਿਆਂ ਲਾਲ ਚੰਦ ਨੇ ਇੱਕ ਦਿਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕੋਲ ਬੇਨਤੀ ਕੀਤੀ, ਸਤਿਗੁਰੂ ਸਿੱਖ ਤਾਂ ਕਿਸੇ ਵੀ ਤਰ੍ਹਾਂ ਗੁਰੂ ਦੀ ਬਰਾਬਰੀ ਨਹੀਂ ਕਰ ਸਕਦਾ, ਪਰ ਗੁਰੂ ਦਾ ਇੱਕ ਸੁਭਾਅ ਹੈ, ਉਹ ਗਰੀਬਾਂ 'ਤੇ ਰਹਿਮਤਾਂ ਕਰਦੇ ਆਏ ਨੇ, ਮੇਰੇ ਘਰ ਵਿੱਚ ਬੱਚੀ ਹੈ ਗੁਜਰੀ, ਤੁਹਾਡਾ ਪੁੱਤਰ ਤਿਆਗ ਮਲ ਵੇਖ ਕੇ ਮੇਰੇ ਦਿਲ ਵਿੱਚ ਕਈ ਵਾਰੀ ਬਲਬਲਾ ਹੁੰਦਾ ਹੈ, ਸਤਿਗੁਰੂ ਕਿਤੇ ਇਹਨਾਂ ਦੀ ਮੰਗਣੀ ਹੋ ਜਾਏ, ਮੇਰੇ ਦਿਲ ਵਿੱਚ ਮੇਰੀਆਂ ਅੱਖਾਂ ਨੇ, ਮੇਰੀਆਂ ਨਜ਼ਰਾਂ ਨੇ, ਮੇਰੇ ਦਿਲ ਨੇ ਇਹ ਪ੍ਰਮਾਣ ਕੀਤਾ, ਕਿਤੇ ਇਹੋ ਜਿਹਾ ਲੜਕਾ ਮਿਲ ਜਾਏ। ਸਤਿਗੁਰੂ ਸਾਡਾ ਜੋੜ ਨਹੀਂ ਤੇਰੇ ਨਾਲ ਕਿਸੇ ਤਰ੍ਹਾਂ ਵੀ, ਪਰ ਤੇਰਾ ਸੁਭਾਅ ਗਰੀਬਾਂ ਦੀ ਲਾਜ ਰੱਖਣਾ, ਅਤੇ ਕਿਤੇ ਗਰੀਬ ਦੀ ਲਾਜ ਰੱਖ ਲਵੇਂ, ਰਿਸ਼ਤਾ ਪ੍ਰਵਾਨ ਕਰ ਲਵੇਂ। ਸਤਿਗੁਰਾਂ ਘੁੱਟ ਕਲੇਜੇ ਨਾਲ ਲਾਇਆ, ਕਹਿਣ ਲੱਗੇ ਲਾਲ ਚੰਦ ਜੀ ਇਹ ਯਾਦ ਰੱਖਿਓ, ਮੇਰੇ ਬਾਪੂ ਨੇ ਜਦੋਂ ਮੇਰਾ ਰਿਸ਼ਤਾ ਕੀਤਾ ਸੀ ਨਾ, ਉਦੋਂ ਚੰਦੂ ਵਰਗਿਆਂ ਦੇ ਰਿਸ਼ਤੇ ਹੰਕਾਰੀ ਮੋੜ ਦਿੱਤੇ ਸਨ, ਅਤੇ ਸਾਡੀ ਤਾਂ ਨਿਭਦੀ ਗਰੀਬਾਂ ਨਾਲ ਹੈ, ਸਾਡਾ ਤਾਂ ਨੇੜਤਾ ਹੀ ਗਰੀਬਾਂ ਨਾਲ ਹੈ, ਤੁਸੀਂ ਇਹ ਕਿਉਂ ਕਹਿੰਦੇ ਹੋ? ਇਸ ਲਈ ਉਹ ਮੰਗਣੀ ਕਰ ਦਿੱਤੀ ਗਈ। ਕੁਝ ਸਮੇਂ ਬਾਅਦ ਸ਼ਾਦੀ ਕੀਤੀ, ਜਿਸ ਦਿਨ ਸ਼ਾਦੀ ਕੀਤੀ ਉਸ ਦਿਨ ਵੀ ਲਾਲ ਚੰਦ ਨੇ ਹੱਥ ਜੋੜ ਕੇ ਬੇਨਤੀ ਕੀਤੀ ਸੀ, ਸਤਿਗੁਰੂ ਮੇਰੇ ਕੋਲ ਦੇਣ ਲਈ ਕੁਝ ਵੀ ਨਹੀਂ, ਤੁਹਾਡੇ ਚਰਨਾਂ ਵਿੱਚ ਮੈਂ ਕੀ ਅਰਪਣ ਕਰਾਂ, ਘਰ ਦੀ ਦਹਿਲੀਜ਼ ਤੋਂ ਲੈ ਕੇ ਅੰਦਰ ਤੱਕ ਜੋ ਕੁਝ ਹੈ ਮੇਰੇ ਕੋਲ ਉਹ ਤੁਹਾਡਾ ਬਖਸ਼ਿਸ਼ ਕੀਤਾ ਹੋਇਆ, ਗੁਰੂ ਦੀ ਰਹਿਮਤ ਹੈ। ਸਤਿਗੁਰੂ ਘੁੱਟ ਕੇ ਗਲਵੱਕੜੀ 'ਚ ਲੈ ਕੇ ਉਦੋਂ ਵੀ ਬਚਨ ਆਖਿਆ ਸੀ, ਜਿਸਨੇ ਤਨਜਾ ਅਰਪਣ ਕੀਨੰ ਤਿਸਨੇ ਪਾਤਸ਼ਾਹ ਕਿਆ ਰੱਖ ਲੀਨੰ, ਜਿਹਨੇ ਆਪਣੇ ਜ਼ਿਕਰ ਦਾ ਟੁਕੜਾ ਹੀ ਦੇ ਦਿੱਤਾ ਉਹ ਭਲਿਆ, ਉਹਨੇ ਪਿੱਛੇ ਕੀ ਰੱਖ ਲਿਆ। ਇਸ ਲਈ ਇਹੋ ਜਿਹੀ ਗੱਲ ਕਦੇ ਸੋਚਣੀ ਨਹੀਂ, ਤੁਹਾਡਾ ਸਾਡਾ ਇੱਕ ਵੱਖਰਾ ਸੰਬੰਧ ਹੈ, ਉਹ ਸਦਾ ਹੀ ਇਵੇਂ ਪਿਆਰ ਵਾਲਾ ਰਹੇਗਾ। ਮਾਂ ਗੁਜਰੀ ਗੁਰੂ ਹਰਗੋਬਿੰਦ ਸਾਹਿਬ ਦੀ ਨੂੰਹ, ਗੁਰੂ ਤੇਗ ਬਹਾਦਰ ਸਾਹਿਬ ਦੀ ਪਤਨੀ ਬਣ ਕੇ ਇਸ ਘਰ 'ਚ ਆ ਗਏ। ਹਜੇ ਵਾਸਾ ਕਰਤਾਰਪੁਰ ਸਾਹਿਬ ਹੀ ਹੈ, ਇੱਥੇ ਹੀ ਰਹਿੰਦਿਆਂ ਇੱਕ ਜੰਗ ਵੀ ਲੜਨਾ ਪਿਆ। ਗੁਰਬਾਣੀ ਵਿੱਚ ਬੜਾ ਜ਼ਿਕਰ ਹੁੰਦਾ ਹੈ, ਪਤੀ ਦੇ ਘਰ ਆਉਣ ਦੀ ਉਡੀਕ ਵਿੱਚ ਕਿਸੇ ਤਰਫ ਦੀ ਲੜਕੀ ਬੱਚੀ ਦਾ ਜ਼ਿਕਰ ਗੁਰੂ ਸਾਹਿਬ ਦੀ ਬਾਣੀ ਵਿੱਚ ਆਉਂਦਾ ਹੈ। ਪੰਥ ਨਿਹਾਰੇ ਕਾਮਨੀ ਲੋਚਨ ਭਰੀ ਲੇ ਉਸਾਸਾ, ਉਰਨਾ ਭਿੱਜੈ ਪੱਗ ਨਾ ਖਿਸੈ ਹਰ ਦਰਸ਼ਨ ਕੀ ਆਸਾ। ਇੱਥੇ ਜ਼ਿਕਰ ਬੜੀ ਵਾਰੀ ਆਇਆ, ਪਰ ਯਾਦ ਰੱਖਿਓ ਆਪਣੇ ਪਤੀ ਨੂੰ ਮੌਤ ਦੇ ਵਿਹੜੇ ਵਿੱਚ ਖੇਡਾਂ ਖੇਡਦਿਆਂ ਇਹ ਕੇਵਲ ਮਾਂ ਗੁਜਰੀ ਨੇ ਵੇਖਿਆ।
ਆਪਣੇ ਪਤੀ ਨੂੰ ਛੋਟੀ ਜਿਹੀ ਉਮਰ ਹੈ ਉਹਨੂੰ ਜੰਗ ਦੇ ਮੈਦਾਨ ਵਿੱਚ 1633 ਵਿੱਚ ਵਿਆਹ ਹੋਇਆ, ਯਾਦ ਰੱਖਿਓ ਜੀ, ਸ਼ਾਦੀ 1633 ਵਿੱਚ ਹੋਈ ਸੀ। ਜੰਗ ਦੇ ਮੈਦਾਨ ਵਿੱਚ ਆਪਣੇ ਪਤੀ ਨੂੰ ਜੂਝਦਿਆਂ ਵੇਖ ਕੇ, ਲੜਦਿਆਂ ਵੇਖ ਕੇ, ਡਟ ਕੇ ਤੇਗ ਵਾਹੁੰਦਿਆਂ ਵੇਖ ਕੇ ਮਾਂ ਗੁਜਰੀ ਨੇ ਰੱਬ ਦਾ ਸ਼ੁਕਰ ਮਨਾਇਆ, ਧੰਨਵਾਦ ਕੀਤਾ। ਜੰਗ ਦੀ ਸਮਾਪਤੀ ਹੋਈ, ਜਿੱਤਿਆ ਗਿਆ। ਇਹ ਕਰਤਾਰਪੁਰ ਸਾਹਿਬ ਦਾ, ਗੁਰੂ ਹਰਗੋਬਿੰਦ ਸਾਹਿਬ ਦੀ ਜ਼ਿੰਦਗੀ ਦਾ ਚੌਥਾ ਜੰਗ ਹੈ। ਇਹਦੇ ਵਿੱਚੋਂ ਜਿੱਤ ਹਾਸਲ ਕਰਕੇ ਅਗਲੇ ਦਿਨ ਗੁਰੂ ਜੀ ਨੇ ਜਿਹੜੇ ਜ਼ਖਮੀ ਸਨ ਉਹਨਾਂ ਨੂੰ ਸੰਭਾਲਿਆ, ਮਲਮ ਪੱਟੀਆਂ ਕੀਤੀਆਂ, ਲੱਗੇ ਹੋਏ ਦਰਬਾਰ ਵਿੱਚ ਜਿਨ੍ਹਾਂ ਨੇ ਬਹੁਤ ਵਧੀਆ ਜੰਗ ਦੇ ਕਰਤੱਵ ਦਿਖਾਏ ਉਹਨਾਂ ਨੂੰ ਸਨਮਾਨਿਆ। ਉਹਨਾਂ ਸਨਮਾਨਿਆਂ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਨੇ ਸਤਿਗੁਰਾਂ ਆਪਣੇ ਪੁੱਤ ਨੂੰ ਸਾਹਮਣੇ ਖਿਲਾਰ ਕੇ ਕਿਹਾ, ਕਹਿਣ ਲੱਗੇ, ਪੁੱਤਰ ਇਹਨਾਂ ਬੁੱਲਾਂ ਵਿੱਚੋਂ, ਐਸੇ ਮੁੱਖ ਵਿੱਚੋਂ ਕਦੇ ਮੈਂ ਖੁਦ ਨੇ ਤੇਰਾ ਨਾਂ ਤਿਆਗਮਲ ਰੱਖਿਆ ਸੀ, ਪਰ ਅੱਜ ਮੇਰਾ ਜੀ ਕਰਦਾ ਹੈ ਮੈਂ ਤੇਰਾ ਨਾਂ ਬਦਲ ਦਿਆਂ, ਮੇਰਾ ਜੀ ਕਰਦਾ ਮੈਂ ਤੇਰਾ ਨਾਂ ਬਦਲ ਦਿਆਂ। ਅੱਜ ਤੈਨੂੰ ਤੇਗ ਵਾਹੁੰਦਿਆਂ ਵੇਖ ਕੇ, ਅੱਜ ਤੈਨੂੰ ਜੰਗ ਦੇ ਮੈਦਾਨ ਚ ਲੜਦਿਆਂ ਵੇਖ ਕੇ ਮੇਰਾ ਦਿਲ ਕੀਤਾ ਮੈਂ ਤੇਰਾ ਨਾਂ ਬਦਲ ਦਿਆਂ। ਅੱਜ ਤੋਂ ਬਾਅਦ ਤੂੰ ਤਿਆਗ ਮੱਲ ਨਹੀਂ, ਅੱਜ ਤੋਂ ਬਾਅਦ ਤੂੰ ਤੇਗ ਦਾ ਬਹਾਦਰ ਕਹਾਏਗਾ, ਤੇਰਾ ਨਾਂ ਤੇਗ ਬਹਾਦਰ ਹੋਵੇਗਾ। ਕਰਤਾਰਪੁਰ ਸਾਹਿਬ ਦੀ ਧਰਤੀ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਂ ਬਦਲ ਦਿੱਤਾ। ਯਾਦ ਰੱਖਿਓ, ਇਹਨਾਂ ਦੋਨੇ ਪਿਓ ਪੁੱਤਾਂ ਦੇ ਨਾਂ ਬਦਲੇ ਹੋਏ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤੇ ਗੁਰੂ ਗੋਬਿੰਦ ਸਿੰਘ ਦਾ ਨਾਂ ਵੀ ਅੱਗੇ ਜਾ ਕੇ ਬਦਲਣਾ, ਉਹ ਇੱਕ ਵੱਖਰੀ ਬਾਤ ਹੈ। ਇੱਥੋਂ ਕੁਝ ਸਮਾਂ ਰਹਿ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕੀਰਤਪੁਰ ਸਾਹਿਬ ਦੀ ਧਰਤੀ 'ਤੇ ਆ ਗਏ। ਕੀਰਤਪੁਰ ਸਾਹਿਬ ਰਹਿੰਦੇ ਆ, ਥੋੜ੍ਹਾ ਜਿਹਾ ਸਮਾਂ ਫਿਰ ਗੁਜ਼ਰਿਆ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰਗੱਦੀ ਆਪਣੇ ਪੋਤਰੇ, ਮੈਂ ਇੱਕ ਬੇਨਤੀ ਕਰਾਂਗਾ ਵੀ ਇੱਕ ਇੱਕ ਗੱਲ ਨੂੰ ਬੜੇ ਧਿਆਨ ਨਾਲ ਸਮਝਿਓ, ਕਿਉਂਕਿ ਅਸੀਂ ਸਿਰ ਤੋਂ ਦੀ ਲੰਘਾ ਦਿੰਦੇ ਹਾਂ। ਅੱਜ ਅਸੀਂ ਬੱਚਿਆਂ ਦਾ ਕਸੂਰ ਤਾਂ ਕੱਢਦੇ ਹਾਂ ਵੀ ਉਹ ਤਾਂ ਗੁਰਦੁਆਰਿਆਂ ਵਿੱਚ ਨਹੀਂ ਆਉਂਦੇ ਜਾਂ ਸਿੱਖੀ ਦੀ ਸੰਭਾਲ ਨਹੀਂ ਕਰ ਰਹੇ, ਮੈਨੂੰ ਮਾਫ ਕਰਿਓ। ਜਦੋਂ ਕਿਸੇ ਦਰਖਤ ਨੂੰ ਫਲ ਨਾ ਲੱਗੇ ਉਹਦੇ 'ਚ ਕੁਝ ਕੁਝ ਕਸੂਰ ਮਾਲੀ ਦਾ ਵੀ ਹੋਇਆ ਕਰਦਾ। ਅਸੀਂ ਆਪਣੇ ਬੱਚਿਆਂ ਨੂੰ ਕਥਾ ਕਹਾਣੀਆਂ ਸੁਣਾਈਆਂ ਵੀ ਨਹੀਂ ਜਿਹਦੇ ਨਾਲ ਸਿੱਖੀ ਦਾ ਬੂਟਾ ਸਾਡੇ ਦਿਲਾਂ 'ਚ ਪੁੰਗਰ ਜਾਂਦਾ। ਅਸੀਂ ਵੀ ਇਸ ਕਦੋਂ ਵਿਸਲੇ ਹਾਂ। ਖੈਰ, ਮੈਂ ਜਿਹੜੀ ਬੇਨਤੀ ਕਰ ਰਿਹਾ ਸਾਂ, ਗੁਰੂ ਤੇਗ ਬਹਾਦਰ ਸਾਹਿਬ ਜੀ, ਇਹਨਾਂ ਦੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ, ਇਹਨਾਂ ਦੇ ਵਿਚਕਾਰ ਨੇ ਬਾਬਾ ਗੁਰਦਿੱਤਾ ਜੀ, ਉਹ ਵੱਡੇ ਪੁੱਤਰ ਨੇ। ਫਿਰ ਸੌਖਾ ਕਰਦੇ ਹਾਂ, ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਦੇ ਪੁੱਤਰ ਨੇ, ਬਾਬਾ ਗੁਰਦਿੱਤਾ ਜੀ ਉਹਨਾਂ ਦੇ ਪੁੱਤਰ ਨੇ, ਗੁਰੂ ਹਰਰਾਜ ਸਾਹਿਬ ਜੀ। ਇਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਪੋਤਰੇ ਲੱਗਦੇ ਨੇ ਗੁਰੂ ਹਰਰਾਜ ਸਾਹਿਬ ਜੀ, ਕਿਉਂਕਿ ਪੁੱਤ ਦੇ ਪੁੱਤ ਨੂੰ ਪੋਤਰਾ ਕਿਹਾ ਜਾਂਦਾ ਹੈ, ਸਾਡੇ ਸਮਾਜ ਵਿੱਚ ਇਹ ਰਿਸ਼ਤਾ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਪੁੱਤਾਂ ਨੂੰ ਛੱਡ, ਤਿੰਨ ਪੁੱਤ ਉਸ ਵੇਲੇ ਬਿਰਾਜਮਾਨ ਸਨ, ਬਾਬਾ ਟਾਲ ਰਾਏ, ਬਾਬਾ ਗੁਰਦਿੱਤਾ ਜੀ ਚੜ੍ਹਾਈ ਕਰ ਚੁੱਕੇ ਹੋਏ ਸਨ, ਦੋ ਪੁੱਤ ਚੜ੍ਹਾਈ ਕਰਕੇ ਸਨ, ਤਿੰਨ ਪੁੱਤ ਉਸ ਵੇਲੇ ਗੁਰੂ ਦੇ ਕੋਲ ਸਨ, ਪਰ ਤਿੰਨੇ ਪੁੱਤਾਂ ਨੂੰ ਛੱਡ ਕੇ ਪੋਤਰੇ ਨੂੰ ਗੁਰੂ ਹਰਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਗੁਰਗੱਦੀ ਦੇ ਕੇ ਆਪ ਸਤਿਗੁਰ ਜੀ ਜੋਤੀ ਜੋਤ ਸਮਾ ਗਏ। ਜਦੋਂ ਗੁਰਗੱਦੀ ਦਿੱਤੀ ਗੁਰੂ ਹਰਰਾਜ ਸਾਹਿਬ ਜੀ ਨੇ, ਹਰਰਾਜ ਸਾਹਿਬ ਜੀ ਨੂੰ, ਉਦੋਂ ਗੁਰੂ ਹਰਗੋਬਿੰਦ ਸਾਹਿਬ ਦੇ ਕੋਲ ਖਲੋ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਕ ਬਚਨ ਪੁੱਛਿਆ। ਕਹਿਣ ਲੱਗੇ, ਪਿਤਾ ਜੀ ਮੇਰੇ ਪ੍ਰਤੀ ਕੀ ਹੁਕਮ ਹੈ? ਜੋ ਤੁਸੀਂ ਕਹੋਗੇ ਮੈਂ ਉਹੀ ਕਰਨਾ।
ਮੈਨੂੰ ਇਸ ਗੱਲ ਦਾ ਵੀ ਕੋਈ ਇਤਰਾਜ਼ ਨਹੀਂ ਭਈ ਗੁਰਗੱਦੀ ਤੇ ਮੇਰਾ ਭਤੀਜਾ ਬੈਠਾ ਤੇ ਭਤੀਜੇ ਦੀ ਆਗਿਆ ਵਿੱਚ ਚਾਚਾ ਕਿਵੇਂ ਚੱਲੇਗਾ। ਮੈਨੂੰ ਇਹ ਵੀ ਇਤਰਾਜ਼ ਨਹੀਂ ਕਿਉਂਕਿ ਗੁਰੂ ਘਰ ਦੀ ਰੀਤ ਰਸਮ ਪੁਰਾਣੀ ਇਵੇਂ ਚੱਲਦੀ ਆਈ ਹੈ। ਇੱਥੇ ਇੱਕ ਕੁੜਮ ਕੁੜਮ ਦੀ ਆਗਿਆ ਵਿੱਚ ਚੱਲਦਾ ਹੈ, ਇੱਥੇ ਕੋਈ ਸਹੁਰਾ ਵੀ ਕਿਸੇ ਜਵਾਈ ਦੀ ਆਗਿਆ ਵਿੱਚ ਚੱਲਿਆ। ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦਾ ਤੇ ਗੁਰੂ ਅਮਰਦਾਸ ਜੀ ਦਾ ਰਿਸ਼ਤਾ ਜਵਾਈ ਤੇ ਸਹੁਰੇ ਵਾਲਾ। ਇੱਥੇ ਸਰੀਰਕ ਰਿਸ਼ਤਿਆਂ ਦੀ ਗੱਲ ਨਹੀਂ ਹੈ, ਪਰ ਤੁਸੀਂ ਮੇਰੇ ਪ੍ਰਤੀ ਹੁਕਮ ਕਰੋ। ਮੇਰੇ ਕੀ ਹੁਕਮ ਹੈ? ਮੈਂ ਗੁਰੂ ਹਰ ਰਾਏ ਸਾਹਿਬ ਕੋਲ ਵਿਚਰਨਾ ਜਾਂ ਮੇਰੀ ਕੋਈ ਵੱਖਰੀ ਡਿਊਟੀ ਹੈ? ਗੁਰੂ ਹਰਗੋਬਿੰਦ ਸਾਹਿਬ ਨੇ ਬਚਨ ਆਖਿਆ, ਕਹਿਣ ਲੱਗੇ ਪੁੱਤ ਅੱਜ ਤੱਕ ਜਿਹਨਾਂ ਨੂੰ ਗੱਦੀ ਨਹੀਂ ਸੀ ਨਾ ਮਿਲਦੀ ਉਹ ਝਗੜਾ ਕਰਦੇ ਤਾਂ ਵੇਖੇ ਨੇ, ਪਰ ਹੁਕਮ ਰਜਾਈ ਚੱਲਣ ਪਿੱਛੇ ਪੁੱਛਦਾ ਅੱਜ ਤੂੰ ਪਹਿਲੀ ਵਾਰੀ ਵੇਖਿਆ। ਯਾਦ ਰੱਖ ਤੂੰ ਗੁਰੂ ਘਰ ਦਾ ਪ੍ਰਚਾਰ ਕਰ। ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਕੋਲੋਂ ਆਗਿਆ ਲੈ ਕੇ, ਯਾਦ ਰੱਖਿਓ ਜੇ ਬਾਬੇ ਬਕਾਲੇ ਜੀ ਧਰਤੀ ਉੱਤੇ ਜਿੱਥੇ ਉਹਨਾਂ ਦੇ ਨਾਨਕੇ ਨੇ ਇੱਥੇ ਆ ਗਏ। ਮੈਂ ਬੇਨਤੀ ਕਰਾਂ ਅਸੀਂ ਲੋਕ ਪਹਿਲਾਂ ਇਤਿਹਾਸ ਨੂੰ ਕੁਝ ਹੋਰ ਢੰਗ ਨਾਲ ਸੁਣਾਉਂਦੇ ਰਹੇ, ਹੁਣ ਇਤਿਹਾਸਕ ਖੋਜਾਂ ਸਾਨੂੰ ਮਜਬੂਰ ਕਰਦੀਆਂ ਨੇ ਵੀ ਅਗਲੇਰੇ ਪੰਨੇ ਵੀ ਸੋਧ ਕੇ ਵਿਚਾਰ ਕੇ ਸੰਗਤ ਨਾਲ ਸਾਂਝੇ ਕੀਤੇ ਜਾਣ ਤਾਂ ਕਿ ਧੋਖਾ ਨਾ ਹੋਵੇ। ਯਾਦ ਰੱਖਿਓ ਸੌਖੇ ਜਿਹੇ ਨੁਕਤੇ ਨੇ, ਬਿਲਕੁਲ ਕੋਈ ਬਹੁਤੇ ਔਖੇ ਨਹੀਂ। 1644 ਵਿੱਚ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੋਤੀ ਜੋਤ ਸਮਾਉਂਦੇ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬੇ ਬਕਾਲੇ ਜੀ ਧਰਤੀ ਤੇ ਆਉਂਦੇ ਨੇ। ਅੱਗੇ ਜਾ ਕੇ 1664 ਵਿੱਚ ਇਹਨਾਂ ਨੂੰ ਗੁਰਗੱਦੀ ਮਿਲਣੀ ਆ, ਮੈਂ ਅੱਗੇ ਜਾ ਕੇ ਜ਼ਿਕਰ ਕਰਾਂਗਾ। ਮੇਰਾ ਖਿਆਲ ਹੈ ਅੱਜ ਦੇ ਬੱਚੇ ਇੰਨੇ ਸ਼ਾਰਪ ਨੇ, ਹਰ ਤੀਜੀ ਕੁ ਕਲਾਸ ਦੇ ਬੱਚੇ ਨੂੰ ਵੀ ਇਹ ਪਤਾ ਹੋਏਗਾ, ਦੂਜੀ ਕਲਾਸ ਦੇ ਬੱਚੇ ਨੂੰ ਵੀ ਇਹ ਪਤਾ ਹੋਏਗਾ। 1664 ਵਿੱਚੋਂ 1644 ਘਟਾ ਦਈਏ ਤੇ 20 ਸਾਲ ਬਣਦੇ ਨੇ। ਉੱਥੇ ਲਿਖੀਆਂ ਹੋਈਆਂ ਅੱਜ ਵੀ ਘਟਨਾਵਾਂ ਜਿਹੜੀਆਂ ਨੇ, ਮੈਨੂੰ ਮਾਫ ਕਰਿਓ, ਉਹਨੂੰ ਸੋਧਣ ਦੀ ਲੋੜ ਹੈ। ਜਿਹੜੀਆਂ ਮਿੱਠਾ ਅਸੀਂ ਬਣਾ ਕੇ ਅੱਜ ਸੁਣਾਉਂਦੇ ਹਾਂ ਉਹ ਨਹੀਂ ਹੈ ਹਕੀਕਤ। ਅੱਜ ਗੁਰਮਤਿ ਦੀ ਕਸਵੱਟੀ ਤੇ ਜਾਂ ਕਿਸੇ ਵੀ ਵਿਦਵਾਨ ਦੀ ਤੁਸੀਂ ਕਿਤਾਬ ਪੜ੍ਹੋ ਉਹਦੇ 'ਚ ਸਨ ਬਕਾਇਦਾ ਲਿਖੇ ਹੋਏ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਰੀਬ 20 ਸਾਲ ਲਗਾਤਾਰ ਗੁਰਮਤਿ ਦਾ ਡਟ ਕੇ ਪ੍ਰਚਾਰ ਕੀਤਾ। ਉਹਦਾ ਇਤਿਹਾਸ ਸਾਨੂੰ ਭੱਟ ਬਹੀਆਂ 'ਚੋਂ ਮਿਲਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਿੱਥੇ ਕਿੱਥੇ ਗਏ ਤੇ ਕਿਵੇਂ ਕਿਵੇਂ ਉਹਨਾਂ ਨੇ ਸਾਰੀ ਮਨੁੱਖਤਾ ਦੇ ਲਈ ਇਹ ਪ੍ਰਬੰਧ ਕੀਤਾ, ਗੁਰੂ ਘਰ ਦਾ ਸੁਨੇਹਾ ਦਿੱਤਾ, ਬੜੀ ਦੂਰ ਦੂਰ ਤੱਕ ਉਹਨਾਂ ਨੇ ਪ੍ਰਚਾਰ ਕੀਤਾ। ਜਿਉਂ ਜਿਉਂ ਅੱਗੇ ਗੱਲ ਚੱਲੇਗੀ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਜਾਵਾਂਗਾ। ਅਸੀਂ ਸਿਰਫ ਉਹਨਾਂ ਨੂੰ ਇੱਕ ਭੋਰੇ ਵਿੱਚ ਦਿਖਾ ਦਿੱਤਾ, ਬਾਕੀ ਉਹਨਾਂ ਦਾ ਜਿਹੜਾ ਉੱਗੜਵਾਂ ਇਤਿਹਾਸ ਸੀ ਅਸੀਂ ਔਖੋ ਪਰੋਖੇ ਕਰਕੇ ਰੱਖਿਆ। ਇਹਨੂੰ ਲੜੀ ਨੂੰ ਇੱਥੇ ਛੱਡਦੇ, ਇਹਦਾ ਦੂਜਾ ਪੱਖ। ਇੱਧਰਲੇ ਪਾਸੇ ਗੁਰਗੱਦੀ ਗੁਰੂ ਹਰ ਰਾਏ ਸਾਹਿਬ ਜੀ ਕੋਲ ਆਈ। ਗੁਰੂ ਹਰ ਰਾਏ ਸਾਹਿਬ ਸੱਚੇ ਪਾਤਸ਼ਾਹ ਤੋਂ ਬਾਅਦ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਕੋਲ ਗਈ। ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਨੇ 5.5 ਸਾਲ ਦੀ ਉਮਰ ਵਿੱਚ ਗੁਰਗੱਦੀ ਦੀ ਦਾਤ ਲੈ ਕੇ ਕਰੀਬ 7.5 ਸਾਲ ਤੱਕ, 2.25 ਸਾਲ ਉਹਨਾਂ ਨੇ ਗੁਰਗੱਦੀ ਦੀ ਪਾਵਨ ਪਵਿੱਤਰ ਸੇਵਾ ਨਿਭਾਈ। ਉਹ ਸੇਵਾ ਦੇ ਦਰਮਿਆਨ ਸਤਿਗੁਰ ਜੀ ਦਿੱਲੀ ਵਿੱਚ ਗਏ ਹੋਏ ਸਨ ਰਾਜਾ ਜੈ ਸਿੰਘ ਦੇ ਸੱਦੇ ਉੱਤੇ। ਇਹ ਆਪਾਂ ਗੱਲ ਬਹੁਤੀ ਲਮਕਾਉਣੀ ਨਹੀਂ, ਤੁਸੀਂ ਸਾਰੇ ਉਸ ਜੀਵਨ ਨੂੰ ਪੜ੍ਹਦੇ ਹੋ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਇਹ ਉਹਨਾਂ ਨਾਲ ਘਟਨਾਵਾਂ ਸਾਂਝੀਆਂ ਨੇ। ਜਦੋਂ ਗੁਰਦੇਵ ਉੱਥੇ ਗਏ ਹੋਏ ਸਨ ਤੇ ਉੱਥੇ
ਗਰੀਬਾਂ ਨੂੰ ਗਲੇ ਲਾਉਂਦੇ ਆ, ਰੋਗੀਆਂ ਦੇ ਇਲਾਜ ਕਰਦੇ ਆ, ਉਹਨਾਂ ਦੇ ਦੁੱਖ ਦਰਦ ਮਨਾਉਂਦੇ ਆ, ਗਲੀਆਂ ਵਿੱਚ ਰੁਲਦੀਆਂ ਲਾਸ਼ਾਂ ਨੂੰ, ਘਰਾਂ ਵਿੱਚ ਰੁਲਦੀਆਂ ਲਾਸ਼ਾਂ ਨੂੰ ਸਤਿਗੁਰੂ ਜੀ ਨੇ ਆਪ ਸਿੱਖਾਂ ਦੇ ਰਾਹੀਂ ਟਿਕਾਣੇ ਲਾਇਆ ਤੇ ਇਹੋ ਜਿਹੇ ਵਰਤੇ ਹੋਏ ਕਹਿਰ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਵੀ ਆਪਣੇ ਸਰੀਰਕ ਜਾਮੇ ਨੂੰ ਤਿਆਗ ਗਏ। ਜਦੋਂ ਉਹਨਾਂ ਨੇ ਸਰੀਰਕ ਜਾਮਾ ਤਿਆਗਣ ਲੱਗੇ ਉਦੋਂ ਕੁਦਰਤੀ ਗੱਲ ਸੀ ਵੀ ਅੱਜ ਤੱਕ ਸਿੱਖ ਸੰਗਤ ਨੂੰ ਇਹ ਦੁਬਧਾ ਨਹੀਂ ਸੀ ਬਣੀ ਬਹੁਤੀ, ਕਿਉਂਕਿ ਗੁਰਗੱਦੀ ਦੇਣ ਵਾਲੇ ਗੁਰੂ ਵੀ ਸਾਹਮਣੇ ਹੁੰਦੇ ਸਨ ਤੇ ਗੁਰਗੱਦੀ ਲੈਣ ਵਾਲੇ ਗੁਰੂ ਵੀ ਸਾਹਮਣੇ ਹੁੰਦੇ ਸਨ। ਹੁਣ ਵੱਡੀ ਮੁਸ਼ਕਲ ਇਹ ਸੀ, ਗੁਰਗੱਦੀ ਦੇਣ ਵਾਲੇ ਤਾਂ ਬਾਬੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕੋਲ ਨੇ, ਪਰ ਗੁਰਗੱਦੀ ਲੈਣ ਵਾਲਾ ਕੋਈ ਕੋਲ ਨਹੀਂ ਸੀ। ਥੋੜੇ ਜਿਹੇ ਸਿੱਖ ਸਨ ਜਿਹੜੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨਾਲ ਦਿੱਲੀ ਗਏ ਹੋਏ ਸਨ। ਤੇ ਕੁਦਰਤੀ ਗੱਲ ਹੈ, ਸਿੱਖਾਂ ਦਾ ਇੱਕ ਸਵਾਲ, ਸਤਿਗੁਰੂ ਜੀ ਤੁਸੀਂ ਆਪਣਾ ਦਾਮਨ ਸੰਕੋਚਣ ਲੱਗੇ ਹੋ ਤੇ ਅਗਲੇਰਾ ਗੁਰੂ ਕੌਣ ਹੋਏਗਾ? ਉਸ ਵੇਲੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਬਿਸਤਰ ਤੇ ਪਿਆਂ ਨੇ ਹੱਸ ਕੇ ਦੋ ਤਿੰਨ ਗੱਲਾਂ ਕੀਤੀਆਂ, ਸਾਨੂੰ ਪੱਲੇ ਬੰਨਣੀਆਂ ਚਾਹੀਦੀਆਂ। ਪਹਿਲਾ ਬਚਨ ਆਖਿਆ ਸੀ, ਕਹਿਣ ਲੱਗੇ ਪੁੱਤਰ ਜਿਤਨੀ ਵੀ ਸਿੱਖਿਆ ਉਹ ਇੱਕ ਦਿਨ ਪ੍ਰੀਖਿਆ ਜ਼ਰੂਰ ਦਿੰਦੀ ਹੈ। ਜਿਹੜੀ ਸਿੱਖਿਆ ਕਦੇ ਪ੍ਰੀਖਿਆ ਨਾ ਦੇਵੇ ਉਹ ਪ੍ਰਮਾਣ ਨਹੀਂ ਹੁੰਦੀ। ਤੁਸੀਂ ਦੇਖੋ ਕਦੇ ਬੱਚਿਆਂ ਨੂੰ ਸਾਰਾ ਸਾਲ ਪੜ੍ਹਾਉਂਦੇ ਹੋ, ਸਿੱਖਿਆ ਦਿੰਦੇ ਹੋ, ਪਰ ਟੀਚਰ ਇੱਕ ਦਿਨ ਪ੍ਰੀਖਿਆ ਲੈਂਦਾ ਤੇ ਉਹਦੇ ਪਾਸ ਫੇਲ ਦਾ ਫੈਸਲਾ ਕਰਦਾ। ਕੋਈ ਵੀ ਸਿੱਖਿਆ ਉਹ ਇੱਕ ਦਿਨ ਪ੍ਰੀਖਿਆ ਜ਼ਰੂਰ ਲੈਂਦੀ ਹੈ। ਸਾਹਿਬ ਕਹਿਣ ਲੱਗੇ, ਪੁੱਤ ਮੈਂ ਤੇਰੀਆਂ ਅੱਖਾਂ ਦੇ ਸਾਹਮਣੇ ਤੈਨੂੰ ਹਰ ਵਾਰੀ ਗੁਰੂ ਚੁਣ ਕੇ ਦਿਖਾਇਆ, ਔਰ ਇਹ ਵੀ ਨਹੀਂ ਵੀ ਕਿਸੇ ਅਗੰਮੀ ਗੱਲ ਨਾਲ ਚੁਣ ਕੇ ਦਿਖਾਇਆ, ਤੇਰੀਆਂ ਅੱਖਾਂ ਦੇ ਸਾਹਮਣੇ ਦਿਖਾਇਆ। ਬਾਬਾ ਰਹਿਣਾ 7 ਸਾਲ ਸੇਵਾ ਕਰਦੇ ਨੇ ਤਾਂ ਉਹ ਗੁਰੂ ਬਣੇ। ਗੁਰੂ ਅਮਰਦਾਸ ਜੀ ਨੇ 12 ਸਾਲ ਗੁਰੂ ਘਰ ਦੇ ਪਾਣੀ ਦੀ ਸੇਵਾ ਕੀਤੀ ਤਾਂ ਉਹ ਗੁਰੂ ਬਣੇ। ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਮੇਰਾ ਸਮਾਂ ਜ਼ਿੰਦਗੀ ਦਾ ਗੁਰੂ ਘਰ ਵਿੱਚ ਹੀ ਗੁਜ਼ਾਰਿਆ, ਉਹਨਾਂ ਦੀ ਤਾਂ ਗੱਲ ਹੀ ਕੀ ਕਹਿਣੀ ਹੈ। ਗੁਰੂ ਅਰਜਨ ਪਾਤਸ਼ਾਹ ਗੁਰੂ ਪਿਤਾ ਦੇ ਹੁਕਮ ਵਿੱਚ ਤੁਰਨ ਵਾਲੇ, ਬਾਬਾ ਪ੍ਰਿਥੀ ਚੰਦ ਖਾਲੀ ਰਹਿ ਗਿਆ, ਅੱਖਾਂ ਦੇ ਸਾਹਮਣੇ ਗੁਰੂ ਚੁਣੇ ਗਏ ਸਾਰੇ। ਪੁੱਤ ਮੈਂ ਤੈਨੂੰ ਕਸਵੱਟੀ ਦੇ ਚੱਲਿਆ, ਇਸ ਵਾਰੀ ਮੈਂ ਵੇਖਣਾ ਚਾਹੁੰਦਾ ਵੀ ਤੈਨੂੰ ਗੁਰੂ ਚੁਣਨਾ ਆ ਗਿਆ, ਕੱਲ ਧੋਖਾ ਨਾ ਖਾਵੇਂ। ਇੱਕ ਪਲ ਮੈਂ ਰੁਕਣ ਲੱਗਾ, ਮੈਂ ਇਹ ਗੱਲ ਬਦਕਿਸਮਤੀ ਸਮਝਣਾ ਆਪਣੀ ਕੌਮ ਦੀ। ਸ਼੍ਰੀ ਰਾਮ ਚੰਦਰ ਜੀ ਨੇ ਕਦੇ ਕੋਈ ਰਾਮ ਚੰਦਰ ਚੁਣ ਕੇ ਨਹੀਂ ਦਿੱਤਾ, ਸ਼੍ਰੀ ਕ੍ਰਿਸ਼ਨ ਜੀ ਨੇ ਕੋਈ ਕ੍ਰਿਸ਼ਨ ਚੁਣ ਕੇ ਨਹੀਂ ਦਿੱਤਾ, ਹਜ਼ਰਤ ਈਸਾ ਨੇ, ਹਜ਼ਰਤ ਮੁਹੰਮਦ ਸਾਹਿਬ ਨੇ, ਮਹਾਤਮਾ ਬੁੱਧ ਨੇ, ਮਹਾਂਵੀਰ ਜੈਨ ਨੇ, ਜਿਨ੍ਹਾਂ ਦਾ ਮਰਜ਼ੀ ਆਪਾਂ ਜ਼ਿਕਰ ਕਰ ਲਈਏ, ਉਹਨਾਂ ਕੋਈ ਆਪਣਾ ਪੈਰੋਕਾਰ ਚੁਣ ਕੇ ਨਹੀਂ ਦਿੱਤਾ। ਸਿੱਖੀ ਤਾਂ ਕਿੱਡੀ ਵੱਡੀ ਖੂਬੀ ਹੈ, ਇਹਨਾਂ ਨੇ 10 ਗੁਰੂ ਸਾਡੀਆਂ ਅੱਖਾਂ ਦੇ ਸਾਹਮਣੇ ਚੁਣ ਕੇ ਦਿੱਤੇ। ਔਰ ਮੈਂ ਬਦਕਿਸਮਤੀ ਸਮਝਣਾ, ਸਿੱਖ ਨੂੰ ਅੱਜ ਤੱਕ ਇਸ ਗੱਲ ਤੇ ਭਰੋਸਾ ਨਹੀਂ ਹੈ, ਉਹ ਅੱਜ ਵੀ ਪਖੰਡੀਆਂ ਮਗਰ, ਦੇਹਧਾਰੀਆਂ ਮਗਰ ਪੰਜਾਬ ਸਾਡਾ ਤੁਰਿਆ ਫਿਰਦਾ। ਤੁਸੀਂ ਦੇਖੋ ਕਿੰਨਾ ਲੋਕ ਉਲਝੇ ਹੋਏ ਨੇ। ਕਿਉਂ ਉਲਝੇ ਹੋਏ ਨੇ? ਕਿਉਂਕਿ ਇੰਨੀ ਵਾਰੀ ਗੁਰੂ ਨੇ ਸਾਡੀਆਂ ਅੱਖਾਂ ਅੱਗੇ ਗੁਰੂ ਚੁਣ ਕੇ ਦਿਖਾਇਆ, ਫਿਰ ਵੀ ਸਾਨੂੰ ਗੁਰੂ ਤੇ ਭਰੋਸਾ ਨਾ ਆਇਆ। ਜਿਹੜੀ ਬੇਨਤੀ ਕਰਨ ਲੱਗਾ ਸਾਂ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕਹਿਣ ਲੱਗੇ, ਮੈਂ ਤੁਹਾਨੂੰ ਇਹ ਪ੍ਰੀਖਿਆ ਪਾ ਕੇ ਚੱਲਿਆ, ਤੁਸੀਂ ਗੁਰੂ ਆਪ ਚੁਣਿਆ ਜੇ। ਹਾਂ, ਕਿੱਥੇ ਕੁ ਹੋਵੇਗਾ ਕੋਈ ਇਸ਼ਾਰਾ, ਇਹ ਮੈਂ ਤੁਹਾਨੂੰ ਇੱਕ ਇਸ਼ਾਰਾ ਦੇ ਚੱਲਿਆ। ਨੰਬਰ 1 ਤਾਂ ਉਹਦਾ ਮੇਰਾ ਰਿਸ਼ਤਾ ਬਾਬੇ ਦਾ ਹੈ, ਦਾਦੇ ਤੇ ਪੋਤੇ ਦਾ ਹੈ। ਦੂਜੀ ਗੱਲ ਇਹ ਹੈ ਵੀ ਉਹ ਬਕਾਲੇ ਦੀ ਧਰਤੀ ਉੱਤੇ ਹੈ। ਦੇਖੋ ਕਿੱਡਾ ਸੌਖਾ ਕਰ ਦਿੱਤਾ ਸੀ,
ਔਰ ਇਹ ਵੀ ਨਹੀਂ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪ ਜਾ ਕੇ ਬਕਾਲੇ ਰਹਿ ਰਹੇ ਸਨ, ਨਹੀਂ ਗੁਰੂ ਹਰਗੋਬਿੰਦ ਸਾਹਿਬ ਦੀ ਆਗਿਆ ਨਾਲ ਬਕਾਲੇ ਰਹਿ ਰਹੇ ਸਨ। ਸਤਿਗੁਰਾਂ ਵਚਨ ਆਖੇ ਕਹਿਣ ਲੱਗੇ, ਪੁੱਤਰ ਮੈਂ ਤੈਨੂੰ ਇਸ਼ਾਰਾ ਦੇ ਚੱਲਿਆ, ਅੱਜ ਤੱਕ ਵੱਡੇ ਤਾਂ ਸਵਾਲ ਪਾਉਂਦੇ ਰਹੇ, ਬੱਚੇ ਕੱਢਦੇ ਰਹੇ, ਪਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਬਚਪਨ ਵਿੱਚ ਸਵਾਲ ਪਾਇਆ ਜਿਹੜਾ ਸਿੱਖ ਕੌਮ ਨੇ ਹੱਲ ਕਰਨਾ ਸੀ। ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾਏ, ਬੜੇ ਧਿਆਨ ਨਾਲ ਸੁਣਿਓ, ਮੈਂ ਬੇਨਤੀ ਕਰਾਂ, ਕੁਝ ਇੱਕ ਗੱਲਾਂ ਪਹਿਲਾਂ ਦੀਆਂ ਨੇ, ਮਿੱਠਾਂ ਟੁੱਟਣਗੀਆਂ ਵੀ, ਪਰ ਮੇਰੇ 'ਚ ਇਤਰਾਜ਼ ਨਾ ਕਰਿਓ, ਕਿਉਂਕਿ ਇਤਿਹਾਸ ਨੂੰ ਚੰਗੀ ਤਰ੍ਹਾਂ ਘੋਖ ਕੇ ਵੇਖਿਓ, ਤੁਸੀਂ ਖੁਦ ਵੇਖ ਲਿਓ। ਗੁਰੂ ਸਾਹਿਬ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ, ਉਹ 30 ਮਾਰਚ 1664 ਨੂੰ ਜੋਤੀ ਜੋਤ ਸਮਾਉਂਦੇ ਨੇ। ਮੇਰਾ ਖਿਆਲ ਹੈ ਕੋਈ ਭੁਲੇਖਾ ਨਹੀਂ ਰਹਿਣਾ ਚਾਹੀਦਾ। ਉਹਨਾਂ ਦੇ ਸਰੀਰ ਦੀ ਕਿਰਿਆ ਕਰਮ ਕਰਦਿਆਂ, ਸੇਵਾ ਸੰਭਾਲ ਕਰਦਿਆਂ, ਸਾਰਾ ਕੁਝ ਦਿੱਲੀ ਵਿੱਚ ਸਾਂਭਦਿਆਂ ਸੰਭਾਲਦਿਆਂ, ਤੇ ਬਾਬੇ ਬਕਾਲੇ ਦੀ ਧਰਤੀ ਤੱਕ ਪਹੁੰਚਦਿਆਂ, ਅਪ੍ਰੈਲ ਮਈ ਜੂਨ ਜੁਲਾਈ ਅਗਸਤ ਵਿੱਚ ਸਿੱਖ ਪਹੁੰਚੇ ਨੇ। ਇਹ 4 ਮਹੀਨੇ ਵਿੱਚ ਨੇ ਜਿਹਦੇ ਦਰਮਿਆਨ ਉਹਨਾਂ 22 ਮੰਜੀਆਂ ਵਾਲਿਆਂ ਨੂੰ ਵਕਤ ਮਿਲ ਗਿਆ, ਜਿਹੜੇ ਆਪਣੇ ਆਪ ਨੂੰ ਕੋਈ ਬਾਬੇ ਕੁਹਾ ਕੇ ਉੱਥੇ ਡੇਰੇ ਲਾ ਕੇ ਬੈਠ ਗਏ। ਮੈਂ ਥੋੜਾ ਜਿਹਾ ਪਿਛੋਕੜ ਅਜੇ ਹੋਰ ਖੋਲਣਾ, ਫਿਰ ਇੱਧਰ ਆਉਂਦੇ। ਸਿੱਖ ਇਤਿਹਾਸ ਵਿੱਚ ਇੱਕ ਗਾਥਾ ਬੜੀ ਪ੍ਰਸਿੱਧ ਹੈ ਤੇ ਹਰ ਗੁਰੂ ਕੇ ਸਿੱਖ ਨੂੰ ਯਾਦ ਹੈ, ਪਰ ਉਹਦਾ ਤੱਤ ਭਾਵ ਅਸੀਂ ਨਹੀਂ ਸਮਝ ਪਾਏ। ਜਿੱਡੀ ਉਹ ਸਾਖੀ ਸੌਖੀ ਸੀ, ਉੱਡਾ ਹੀ ਅਸੀਂ ਉਹਦੇ ਵਿੱਚੋਂ ਜਿਹੜਾ ਸੱਚ ਲੱਭਣਾ ਸੀ ਉਹ ਪਰਦੇ ਥੱਲੇ ਛੁਪਾਈ ਰੱਖਿਆ। ਜਦੋਂ ਬਾਬਾ ਮੱਖਣ ਸ਼ਾਹ ਲੁਬਾਣਾ, ਜੇਲ੍ਹ ਦਾ ਰਹਿਣ ਵਾਲਾ, ਇਹ ਬਹੁਤ ਵੱਡਾ ਉੱਘਾ ਵਪਾਰੀ ਹੈ, ਗੁਰੂ ਘਰ ਦੇ ਨਾਲ ਇਹ ਬੜੇ ਲੰਮੇਰੇ ਸਮੇਂ ਦਾ ਜੁੜਿਆ ਹੋਇਆ ਹੈ। ਇਹ ਪਹਿਲਾਂ ਵੀ ਦਸਵੰਧ ਲੈ ਕੇ ਆਉਂਦਾ, ਪਹਿਲਾਂ ਵੀ ਗੁਰੂ ਘਰ 'ਚ ਭੇਟਾਵਾਂ ਲੈ ਕੇ ਆਉਂਦਾ। ਤੁਸੀਂ ਅੱਜ ਵੀ ਦੇਖੋ, ਜਿਹੜਾ ਸ਼ਹਿਰ ਦਾ ਕੋਈ ਉੱਘਾ ਵਪਾਰੀ ਹੋਵੇ, ਅੱਜ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਆਪਾਂ ਕਈ ਵਾਰੀ ਨਗਰ ਕੀਰਤਨ ਦੀਆਂ ਜਾਂ ਕਿਸੇ ਸਮਾਗਮਾਂ ਦੀਆਂ ਉਗਰਾਹੀਆਂ ਕਰਨੇ, ਜਿਹੜਾ ਬਹੁਤ ਵੱਡਾ ਉੱਘਾ ਵਪਾਰੀ ਹੋਵੇ ਜਾਂ ਉੱਘਾ ਬਿਜ਼ਨਸਮੈਨ ਹੋਵੇ, ਉਹ ਥੋੜ੍ਹੀ ਜਿਹੀ ਭੇਟਾ ਘੱਟ ਰੱਖੇ, ਅਸੀਂ ਉਹਦੀਆਂ ਨਜ਼ਰਾਂ ਵੱਲ ਵੇਖਾਂਗੇ ਵੀ ਇਹ ਅੱਗੇ ਤਾਂ ਇੰਨੀ ਪਰਚੀ ਕਟਵਾਉਂਦਾ ਸੀ, ਹੁਣ ਇੰਨੀ ਕਿਉਂ ਕਟਵਾ ਰਹੇ ਹਾਂ। ਸਾਡੀ ਨਜ਼ਰਾਂ ਉਹਦੇ ਚਿਹਰੇ ਵੱਲ ਜ਼ਰੂਰ ਤੱਕਣਗੀਆਂ ਵੀ ਐਸਾ ਕਿਉਂ। ਮੈਂ ਜਿਹੜੀ ਗੱਲ ਕਰਨ ਲੱਗਾ ਸਾਂ ਉਲਝ ਨਾ ਜਾਏ, ਉੱਥੋਂ ਹੀ ਗੱਲ ਸ਼ੁਰੂ ਕਰਾਂ। ਬਾਬਾ ਮੱਖਣ ਸ਼ਾਹ ਲੁਬਾਣਾ ਇੱਕ ਉੱਘਾ ਵਪਾਰੀ ਹੈ, ਤੇ ਸਿੱਖ ਦੇ ਜੀਵਨ ਵਿੱਚ ਦੋ ਹੀ ਗੱਲਾਂ ਨੇ, ਮੈਂ ਤਾਨ ਦੀਵਾਨ ਤੂੰ ਹੈ ਮੇਰੇ ਸਵਾਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਂ ਨਾਹੀਂ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝੀ ਪਾਸ, ਮੇਰਾ ਹੋਰ ਕੋਈ ਟਿਕਾਣਾ ਹੀ ਨਹੀਂ ਹੈ ਸੱਚੇ ਪਾਤਸ਼ਾਹ, ਕਿਸੇ ਹੀ ਕੋਈ ਕੋਏ ਮਾਂਝੇ ਦੇ ਮਾਣੀ ਇੱਕ ਤੂੰ, ਕਿਉਂ ਨਾ ਮਰੀਜ਼ਾ ਰੋਏ ਜਾਂ ਲੱਗ ਚਿੱਤ ਨਾ ਆਵੇ। ਗੁਰੂ ਕੀ ਬਾਣੀ ਸਿੱਖ ਦੇ ਜੀਵਨ ਵਿੱਚ ਅਗਵਾਈ ਕਰਦੀ ਹੈ, ਧਰ ਜੀਆ ਰੇ ਇੱਕ ਟੇਕ ਤੂੰ, ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਏ ਹੈ ਕਾਰਜ ਆਵੇ ਰਾਸ। ਸਿੱਖ ਨੂੰ ਇਸ ਗੱਲ ਦਾ ਭਰੋਸਾ ਹੈ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜੈ ਜੈ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉੱਠਦਾ ਵੈ। ਸਿੱਖ ਨੂੰ ਇਸ ਗੱਲ ਦਾ ਭਰੋਸਾ ਹੈ, ਸਿਰ ਉੱਪਰ ਠਾਡਾ ਗੁਰਸੂਰਾ, ਨਾਨਕ ਤਾਂ ਕੇ ਕਾਰਜ ਪੂਰਾ। ਜਿਹਦੇ ਸਿਰ ਉੱਤੇ ਗੁਰੂ ਦਾ ਮਿਹਰ ਭਰਿਆ ਹੱਥ ਹੋਵੇ, ਉਹਦੇ ਕਾਰਜ ਕਦੇ ਅਧੂਰੇ ਨਹੀਂ ਰਹਿੰਦੇ। ਕੀਤਾ ਲੋੜੀ ਹੈ ਕੰਮ ਸੋ ਹਰ ਪੈ ਆਖੀ ਹੈ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀ ਹੈ। ਗੁਰਬਾਣੀ ਦਾ ਇੱਕ ਵੱਖਰਾ ਪੱਖ ਹੈ, ਬਾਬਾ ਮੱਖਣ ਸ਼ਾਹ ਲੁਬਾਣਾ ਵੀ ਗੁਰੂ ਘਰ ਨਾਲ ਜੁੜਿਆ ਹੋਇਆ ਪਰਿਵਾਰ ਹੈ, ਬੜੇ ਲੰਮੇ ਸਮੇਂ ਤੋਂ ਜੁੜਿਆ ਹੋਇਆ,
ਕਈ ਪੀੜ੍ਹੀਆਂ ਤੋਂ ਜੁੜਿਆ ਹੋਇਆ। ਬਲਕਿ ਮੈਂ ਬੇਨਤੀ ਕਰਾਂ, ਉਹ ਵੀ ਜਦੋਂ ਬੇੜਾ ਪਾ ਕੇ ਤੁਰੇ ਤੇ ਉਹਨਾਂ ਦਾ ਬੇੜਾ ਡਗਮਗਾਇਆ। ਜਿਹੜੇ ਨਿੱਤ ਦੇ ਬੇੜੇ ਪਾਉਣ ਵਾਲੇ ਹੁੰਦੇ ਨੇ ਉਹਨਾਂ ਨੂੰ ਪਤਾ ਹੁੰਦਾ ਵੀ ਕਿੰਨੀਆਂ ਕੁ ਲਹਿਰਾਂ ਜਿਹੜੀਆਂ ਨੇ ਉਹਨਾਂ ਚੋਂ ਬੇੜਾ ਸਾਬਤ ਨਿਕਲ ਜਾਂਦਾ ਹੈ, ਛੋਟਾ ਜਹਾਜ਼ ਕਹਿ ਲਈਏ ਬੇੜੇ ਨੂੰ, ਤੇ ਕਿੰਨੀਆਂ ਕੁ ਲਹਿਰਾਂ ਨੇ ਜਿਹੜੀਆਂ ਬੇੜੇ ਨੂੰ ਡੋਬ ਦਿੰਦੀਆਂ ਨੇ, ਉਹ ਵਾਕਮ ਹੁੰਦੇ ਨੇ ਸ਼ਕਲ ਦੇ। ਜਦੋਂ ਬੇੜਾ ਬਹੁਤਾ ਡਗਮਗਾਇਆ ਉਹਨੂੰ ਲੱਗਿਆ ਵੀ ਪਾਰ ਨਹੀਂ ਹੋ ਸਕਦਾ, ਤੇ ਸਤਿਗੁਰਾਂ ਦੀ ਬਾਣੀ ਦਾ ਇੱਕ ਬਚਨ ਹੋਰ ਧਿਆਨ ਵਿੱਚ ਰੱਖਿਓ, ਜਾਹੂ ਕਾਹੂ ਆਪਣੋ ਕੀ ਚਿੱਤੇ ਆਵੇ। ਜਿੱਥੇ ਕਦੇ ਔਖੀ ਘੜੀ ਬਣੀ ਮਨੁੱਖ ਦਾ ਸੁਭਾਅ ਆਪਣਿਆਂ ਨੂੰ ਚੇਤੇ ਕਰਦਾ। ਇਹਨੇ ਸਤਿਗੁਰੂ ਜੀ ਦੇ ਘਰ ਇੱਕ ਅਰਦਾਸ ਕੀਤੀ, ਸਤਿਗੁਰੂ ਜੀ ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ, ਤੁਤ ਭਾਵੇ ਤਾਂ ਹੁਕਮ ਮਨਾਵੇ ਇਸ ਬੇੜੇ ਕੋ ਪਾਰ ਲੰਘਾਵੇ। ਸਤਿਗੁਰੂ ਮੈਂ ਬਚਨ ਸੁਣੇ ਨੇ, ਨਾਰਾਇਣ ਨਰਪਤ ਨਮਸਕਾਰ ਹੈ, ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹੇ ਤਾਰੇ। ਗੁਰੂ ਦੇ ਕੋਲ ਸਿੱਖ ਅਰਦਾਸ ਕਰਦਾ ਜਦੋਂ ਵੀ ਕਦੇ ਔਖੀ ਸੌਖੀ ਕੁਝ ਵੀ ਸਮਾਂ ਬਣੇ, ਸਿੱਖ ਦੇ ਕੋਲ ਇੱਕ ਅਰਦਾਸ ਦਾ ਵਿਰਸਾ। ਉਹਨੇ ਅਰਦਾਸ ਕੀਤੀ, ਰੱਬੀ ਰਹਿਮਤ ਵਰਸੀ ਤੇ ਉਹ ਬੇੜਾ ਪਾਰ ਹੋ ਗਿਆ। ਸਭ ਤੋਂ ਪਹਿਲੀ ਭੇਟਾ ਰੱਖੀ ਬਾਬਾ ਮੱਖਣ ਸ਼ਾਹ ਨੇ, ਉਹਨਾਂ ਦੇ ਸ਼ੁਕਰ ਵਿੱਚ ਭਿੱਜੇ ਦੀਆਂ ਦੋ ਅੱਖਾਂ ਵਿੱਚ ਅੱਥਰੂ ਕਿਰੇ, ਸਤਿਗੁਰੂ ਤੇਰਾ ਧੰਨਵਾਦ, ਤੂੰ ਜ਼ਿੰਦਗੀਆਂ ਹੀ ਨਹੀਂ ਬਚਾਈਆਂ, ਮੇਰਾ ਮਾਲ ਧਨ ਵੀ ਬਚਾਇਆ। ਬੇੜਾ ਪਾਰ ਚਲਾ ਗਿਆ। ਕਾਰੋ ਵਿਹਾਰ ਤੋਂ ਵਿਹਲੇ ਹੋ ਵਾਪਸ ਪਰਤੇ ਤੇ ਆਖਿਰਕਾਰ ਉਹਨਾਂ ਨੇ ਕੁਝ ਇੱਕ ਭੇਟਾਵਾਂ ਆਪਣੇ ਨਾਲ ਲੈ ਕੇ, ਗੁਰੂ ਘਰ ਦਾ ਸੰਬੰਧ ਲੈ ਕੇ ਪਹਿਲਾਂ ਕੀਰਤਪੁਰ ਸਾਹਿਬ ਗਏ ਨੇ। ਹੁਣ ਯਾਦ ਰੱਖਿਓ ਜਿਹੜੀ ਮੈਂ ਬੇਨਤੀ ਕਰਨ ਲੱਗਾ, ਜਿਹੜਾ ਬੇੜਾ ਅਰਦਾਸ ਕੀਤੀ ਸੀ ਉਹ ਗੁਰੂ ਹਰਕ੍ਰਿਸ਼ਨ ਸਾਹਿਬ ਸਨ ਉਸ ਵੇਲੇ ਗੁਰਗੱਦੀ ਉੱਤੇ, ਯਾਦ ਰੱਖਿਓ ਜੀ। ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਅਜੇ ਗੁਰਗੱਦੀ ਤੇ ਨਹੀਂ ਬਰਾਜੇ ਹੋਏ। ਉਹ ਕੀਰਤਪੁਰ ਸਾਹਿਬ ਗਏ, ਕੀਰਤਪੁਰ ਸਾਹਿਬ ਤੋਂ ਪਤਾ ਲੱਗਿਆ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਗਏ ਹੋਏ ਨੇ। ਉਹ ਦਿੱਲੀ ਚਲੇ ਗਏ ਕਾਫਲੇ ਸਮੇਤ, ਉਹਨਾਂ ਦਾ ਪੁੱਤਰ ਵੀ ਨਾਲ ਹੈ। ਭੱਟ ਵਹੀਆਂ ਚੋਂ ਸਾਨੂੰ ਅੱਜ ਵੀ ਇਤਿਹਾਸ ਮਿਲਦਾ, ਸਰੋਜੀ ਉਹਦੀ ਘਰਵਾਲੀ ਦਾ ਨਾਂ ਹੈ, ਉਹਦਾ ਇੱਕ ਪੁੱਤਰ ਦੇ ਨਾਲ ਉਹਦੀ ਘਰਵਾਲੀ ਹੈ, ਪਰਿਵਾਰ ਹੈ ਨਾਲ, ਉਹ ਲੈ ਕੇ ਕੀਰਤਪੁਰ ਸਾਹਿਬ ਤੋਂ ਦਿੱਲੀ ਤੱਕ ਪਹੁੰਚ ਗਏ। ਜਦੋਂ ਦਿੱਲੀ ਗਏ ਤੇ ਉਸ ਦਿਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਇਹ ਬਚਨ ਕਹਿ ਕੇ ਜੋਤੀ ਜੋਤ ਸਮਾਏ ਸਨ। ਬਾਬਾ ਮੱਖਣ ਸ਼ਾਹ ਲਵਾਣੀ ਨੇ ਸਾਰੀ ਸੇਵਾ ਨਿਭਾ ਕੇ ਤੇ ਉਹ ਸਮੇਤ ਭੇਟਾ, ਸਮੇਤ ਉਹ ਗੁਰਗੱਦੀ ਦਾ ਸਾਜੋ ਸਮਾਨ ਤੇ ਗੁਰੂ ਘਰ ਦਾ ਸੁਨੇਹਾ, ਸਾਰੀ ਕਿਰਿਆ ਕਰਮ ਨਿਭਾ ਕੇ ਜਦੋਂ ਉਹ ਬਾਬੇ ਬਕਾਲੇ ਦੀ ਧਰਤੀ ਤੇ ਪਹੁੰਚੇ, ਇੱਥੇ 22 ਮੰਜੀਆਂ ਲੱਗ ਚੁੱਕੀਆਂ ਸਨ। ਹੁਣ ਉਹ ਕਦੋਂ ਦੇ ਚਾਹੁੰਦੇ ਸਨ ਵੀ ਗੁਰੂ ਘਰ ਦਾ ਨੁਕਸਾਨ ਕਰੀਏ, ਪਰ ਉਹਨਾਂ ਨੂੰ ਵਕਤ ਨਹੀਂ ਸੀ ਮਿਲਦਾ। ਸਿੱਖ ਦੇ ਸਾਹਮਣੇ ਗੁਰੂ ਹੁੰਦਾ ਸੀ, ਸਿੱਖ ਦੀ ਦੁਬਧਾ ਮੇਟਦਾ ਰਹਿੰਦਾ ਸੀ ਗੁਰੂ। ਹੁਣ ਵੱਡੀ ਮੁਸ਼ਕਲ ਬਣ ਗਈ ਵੀ ਗੁਰੂ ਇਹਦੀ ਅੱਖ ਤੋਂ ਪਰੋਖੇ ਹੈ ਤੇ ਦੁਬਧਾ ਪਾਉਣ ਵਾਲੇ ਬਹੁਤੇ ਆ ਗਏ। 22 ਮੰਜੀਆਂ ਲੱਗੀਆਂ ਹੋਈਆਂ ਨੇ ਤੇ ਬਾਹੀਆਂ ਵਿੱਚੋਂ ਹੀ ਰੱਖੇ ਹੋਏ ਏਜੰਟ ਨੇ, ਜਿਹੜੇ ਉਹਨਾਂ ਦੇ ਸ਼ਰਧਾਲੂ ਨੇ ਜਿਹੜੇ, ਤੇ ਉਹ ਆਪਣੇ ਤੌਰ ਤੇ ਕੋਸ਼ਿਸ਼ ਕਰਦੇ ਨੇ। ਜਦੋਂ ਕੋਈ ਵੀ ਰਾਹੀ ਨਵਾਂ ਆਉਂਦਾ ਹੈ, ਸਿੱਖ ਦੇ ਰੂਪ ਵਿੱਚ ਆਉਂਦਾ ਹੈ, ਉਹ ਭੱਜ ਭੱਜ ਕੇ ਅੱਗੇ ਆਉਂਦੇ ਨੇ ਵੀ ਸਾਡੇ ਬਾਬੇ ਕੋਲ ਆਓ ਜੀ, ਦੇਖੋ ਇਹਨਾਂ ਦੀਆਂ ਇੰਨੀਆਂ ਕਰਾਮਾਤਾਂ ਨੇ, ਇਹਨਾਂ ਨੇ ਆਹ ਕਰ ਦਿੱਤਾ, ਇਹਨਾਂ ਨੇ ਉਹ ਕਰ ਦਿੱਤਾ, ਜਿਵੇਂ ਅੱਜ ਵੀ ਲੋਕ ਸੁਣਾਉਂਦੇ ਨੇ। ਉਹ ਲੋਕ ਭਟਕ ਜਾਂਦੇ ਨੇ, ਲੋਕ ਭਟਕ ਜਾਂਦੇ ਨੇ। ਬਾਬੇ ਧੀਰ ਮੱਲ ਦੇ ਕੋਲ ਬਹੁਤੇ ਰੱਖੇ ਹੋਏ ਨੇ, ਉਹ ਬਾਬਾ ਵੀ ਲੱਗਦਾ,
ਉਹਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੋਈ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੀ ਉਹਦੇ ਕੋਲ ਹੈ ਤੇ ਉਹ ਕੋਸ਼ਿਸ਼ ਕਰਦਾ ਵੀ ਆਪਣੇ ਰੱਖੇ ਏਜੰਟਾਂ ਦੇ ਰਾਹੀਂ ਬਹੁਤਾ ਪ੍ਰਚਾਰ ਕਰੇ। ਬਾਬਾ ਮੱਖਣ ਸਿੰਘ ਰਵਾਣਾ ਨੇ ਵੇਖਿਆ ਵੀ ਗੁਰੂ ਤੇ ਕਹਿੰਦਾ ਸੀ ਕੋਈ ਗੁਰੂ ਹੈ, ਗੁਰੂ ਕਦੇ ਦੋ ਹੋਈ ਨਹੀਂ ਤਖ਼ਤ ਤੇ, ਤਖ਼ਤ ਤੇ ਇੱਕੋ ਹੀ ਗੁਰੂ ਰਿਹਾ। ਇਹ ਕਿਵੇਂ ਹੋ ਸਕਦਾ ਵੀ 22 ਮੰਜੀਆਂ ਲਾ ਕੇ ਬੈਠ ਜਾਣ? ਚਲੋ ਇੱਕ ਦੋ ਵੀ ਹੁੰਦੇ ਆਪਾਂ ਕਹਿ ਸਕਦੇ ਸਨ ਕਿਸੇ ਤਰ੍ਹਾਂ ਭੁਲੇਖਾ ਲੱਗ ਗਿਆ ਹੋਏਗਾ, ਇਹ ਤਾਂ 22 ਨੇ। ਔਰ 22 ਦੀ ਜਿਹੜੇ ਮਸੰਦ ਜਿਹੜੇ ਇਹਦੇ ਏਜੰਟ ਬੋਲੀ ਬੋਲਦੇ ਨੇ ਉਹ ਗੁਰੂ ਵਾਲੀ ਬੋਲੀ ਨਹੀਂ ਹੈ। ਮਨ ਵਿੱਚ ਵਿਚਾਰ ਬਣਾਈ ਕਿਵੇਂ ਕਰਾਂ, ਦਿਲ ਨੇ ਗਵਾਹੀ ਦਿੱਤੀ ਉਹ ਮੱਖਣ ਸ਼ਾਹ ਜੇ ਪਹਿਲਾਂ ਅਰਦਾਸ ਕਰਿਆ ਗੁਰੂ ਬੇੜਾ ਬੰਨੇ ਲਾ ਸਕਦਾ, ਉਹ ਤੂੰ ਹੁਣ ਵੀ ਅਰਦਾਸ ਕਰ ਬੇੜਾ ਬੰਨੇ ਲੱਗੇਗਾ। ਖਲੋ ਕੇ ਅਰਦਾਸ ਕੀਤੀ ਸਤਿਗੁਰੂ, ਅੱਗੇ ਤਾਂ ਇਕੱਲੇ ਮੱਖਣ ਸ਼ਾਹ ਦਾ ਬੇੜਾ ਡਗਮਗਾਉਂਦਾ ਸੀ ਤੇ ਅੱਜ ਤੇਰੀ ਸਮੁੱਚੀ ਕੌਮ ਦਾ ਬੇੜਾ ਡਗਮਗਾਉਂਦਾ ਹੈ। ਮੇਰੀ ਅਰਦਾਸ ਤੋਂ ਪਹਿਲਾਂ ਵੀ ਸੁਣ ਕੇ ਬੇੜਾ ਪਾਰ ਲਾ ਦਿੱਤਾ, ਮੇਰੀ ਅਰਦਾਸ ਅੱਜ ਵੀ ਸੁਣ ਤੇ ਬੇੜਾ ਪਾਰ ਲਾ ਸਤਿਗੁਰੂ, ਮੈਂ ਤੇਰੇ ਅੱਗੇ ਅਰਦਾਸ ਕਰਨਾ। ਜੇ ਸਿੱਖ ਕੋਲ ਅੱਖ ਨਹੀਂ ਹੈ ਪਛਾਣਨ ਵਾਲੀ ਤਾਂ ਤੇਰੇ ਕੋਲ ਤਾਂ ਅੱਖ ਹੈ ਸਿੱਖ ਨੂੰ ਪਛਾਣਨ ਵਾਲੀ। ਜੇ ਸਿੱਖ ਕੋਲ ਅੱਖ ਨਹੀਂ ਹੈ ਗੁਰੂ ਨੂੰ ਪਛਾਣਨ ਵਾਲੀ ਤਾਂ ਗੁਰੂ ਕੋਲ ਤਾਂ ਅੱਖ ਹੈ ਵੀ ਜਿਹੜੇ ਸਿੱਖ ਨੂੰ ਪਛਾਣ ਲਵੇ। ਤੁਸੀਂ ਕਿਰਪਾ ਕਰੋ, ਸਾਰਿਆਂ ਦੇ ਅੱਗੇ ਦੋ ਦੋ ਮੋਹਰਾਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ, ਮੱਥਾ ਵੀ ਟੇਕਿਆ। ਹੁਣ ਜਿਹਨਾਂ ਕੋਲ ਬਾਬਾ ਮੱਖਣ ਸ਼ਾਹ ਰਵਾਣਾ ਪਹਿਲਾਂ ਨਹੀਂ ਸੀ ਗਏ, ਉਹਨਾਂ ਨੂੰ ਨਹੀਂ ਸੀ ਪਤਾ, ਉਹਨਾਂ ਨੂੰ ਤਾਂ ਦੋ ਮੋਹਰਾਂ ਵੀ ਬਹੁਤ ਲੱਗੀਆਂ ਵੀ ਸੋਨੇ ਦੀਆਂ ਦੋ ਮੋਹਰਾਂ ਆ ਗਈਆਂ। ਇਹਨੇ ਮੋਹਰਾਂ ਰੱਖ ਦਿੱਤੀਆਂ ਤੇ ਬਾਕੀ ਲੋਕਾਂ ਨੇ ਵੀ ਆ ਜਾਣਾ। ਹੁਣ ਜਿਹਦੇ ਕੋਲ ਮੋਹਰਾਂ ਰੱਖਦੇ ਨੇ ਉਹਦੀ ਜਿਹੜੀ ਨਜ਼ਰ ਹੈ ਉਹ ਮੋਹਰਾਂ ਦੇ ਉੱਤੇ ਹੈ, ਵੇਖਦੇ ਨੇ ਥੈਲੀ ਚੋਂ ਕਿੰਨੀਆਂ ਕੱਢਦਾ ਕਿੰਨੀਆਂ ਰੱਖਦਾ ਕਿਵੇਂ ਮੱਥਾ ਟੇਕਦਾ। ਉਹ ਉਵੇਂ ਹੀ ਮਾਇਆ ਦੀ ਬੋਲੀ ਬੋਲਦੇ ਨੇ, ਤੇਰੇ ਕਾਰੋਬਾਰਾਂ ਚ ਵਾਧਾ ਹੋਵੇ, ਤੇਰਾ ਪਰਿਵਾਰ ਸੁਖੀ ਹੋਵੇ, ਤੇਰਾ ਇਹ ਹੋਵੇ, ਤੇਰਾ ਉਹ ਹੋਵੇ। ਬਾਬਾ ਮੱਖਣ ਸਿੰਘ ਰਵਾਣਾ ਹਰ ਵਾਰੀ ਸੋਚ ਲੈਂਦੇ ਨੇ ਮੇਰੇ ਗੁਰੂ ਤੇ ਇਵੇਂ ਨਹੀਂ ਬੋਲਦਾ, ਮੇਰੇ ਗੁਰੂ ਤੇ ਬਚਨ ਹੀ ਜੋ ਕਰਦਾ ਹੈ। ਪਹਿਲਾ ਬਚਨ ਕਰਦਾ, ਸਿੱਖਾ ਤੈਨੂੰ ਨਾਮ ਚਿੱਤਾਵੇ। ਜਦੋਂ ਸਿੱਖ ਦੇ ਹਿਰਦੇ ਚ ਨਾਮ ਵਸ ਜਾਂਦਾ ਫਿਰ ਗੁਰੂ ਕਹਿੰਦਾ ਸਿੱਖ ਨੂੰ ਨਾਮ ਵਿੱਚ ਭਿੱਜੇ ਨੂੰ ਵੇਖ ਕੇ ਸਿੱਖਾ ਤੈਨੂੰ ਤੂੰ ਨਿਹਾਲ ਹੋ ਜਾਵੇਂ। ਇਹ ਚ ਬਚਨ ਹੀ ਮੇਰੇ ਗੁਰੂ ਦੇ ਨਹੀਂ ਹੈ। 22 ਹੀ ਮੰਜੀਆਂ ਵਿੱਚੋਂ ਨਿਕਲ ਕੇ ਮੈਂ ਹੈਰਾਨ ਹੈ ਇਸ ਇਤਿਹਾਸ ਤੋਂ, ਅਸੀਂ ਇੱਕ ਇੱਕ ਦੇਹਧਾਰੀ ਕੋਲੋਂ ਨਹੀਂ ਨਿਕਲ ਪਾਉਂਦੇ, ਉਹ 22 ਚੋਂ ਨਿਕਲ ਗਏ। 22 ਨੇ ਕਿੰਨੀਆਂ ਗੱਲਾਂ ਕੀਤੀਆਂ ਹੋਣਗੀਆਂ, ਕਿਸੇ ਦੀਆਂ 20 ਗੱਲਾਂ ਚ ਫਸੇ ਨਹੀਂ। ਕਿੱਡੀ ਬਿਰਤੀ ਉੱਚੀ ਹੋਵੇਗੀ। ਉਹ ਇਹਨਾਂ ਚੋਂ ਨਿਕਲ ਕੇ ਅੱਗੇ ਚਲੇ ਗਏ। ਇੱਕ ਬਚਨ ਮੈਂ ਕਹਿਣ ਲੱਗਾ ਉਹਨੂੰ ਇੱਥੋਂ ਹੀ ਗੱਲ ਸ਼ੁਰੂ ਕਰਾਂਗੇ, ਬੜੇ ਧਿਆਨ ਨਾਲ ਸੁਣੇ। ਸਤਿਗੁਰ ਵੱਡਾ ਕਰਸਾ ਲਾਹੀਐ ਜਿਸ ਵਿੱਚ ਵੱਡੀਆਂ ਵਡਿਆਈਆਂ, ਸ਼ਹਿ ਮੇਲੇ ਤਾਂ ਨਦਰੀ ਆਈਆਂ, ਜਾਂਚ ਸਭਾਣਾ ਤਾਂ ਮਨ ਵਸਾਈਆਂ, ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਗੁਰ ਤੁੱਠੈ ਨੌ ਨਿਤ ਪਾਈਆਂ। ਇਹ ਸ਼ਬਦ ਵਿੱਚ ਇੱਕ ਗੱਲ ਲੁਪਤ ਹੈ, ਪ੍ਰਗਟ ਨਹੀਂ ਹੈ ਵੀ ਗੁਰੂ ਚ ਕਿਹੜੀਆਂ ਵਡਿਆਈਆਂ ਨੇ। ਬਾਣੀ ਹੀ ਬਾਣੀ ਦੀਆਂ ਗੁੰਝਲਾਂ ਨੂੰ ਖੋਲ ਦਿੰਦੀ ਹੈ। ਸ਼ਬਦ ਨੇ ਸਪਸ਼ਟ ਕਰ ਦਿੱਤਾ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਇਹ ਵਡਿਆਈਆਂ ਨੇ, ਉਹ ਗੁਰੂ ਜਿਹੜਾ ਨਾਮ ਦਾ ਆਧਾਰ ਦਿੰਦਾ, ਸ਼ੁਭ ਗੁਣਾਂ ਦਾ ਆਧਾਰ ਦਿੰਦਾ,
ਜਿਹਦੇ ਨਾਲ ਮਨ ਦੀਆਂ ਸਾਰੀਆਂ ਭੁੱਖਾਂ ਖਤਮ ਹੋ ਜਾਂਦੀਆਂ ਨੇ। ਕਰ ਸ਼ਾਂਤ ਸੁੱਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰ ਵਿੱਟੋਂ ਜਿਸ ਦੀਆਂ। ਇਹ ਵਡਿਆਈਆਂ, ਇਹ ਵਡਿਆਈਆਂ ਨੇ ਗੁਰੂ ਦੀਆਂ, ਜਿਹਦੀਆਂ ਇਹ ਵਡਿਆਈਆਂ ਨੇ। ਮੱਖਣ ਸ਼ਾਹ ਰਬਾਣੀ ਨੂੰ ਤਾਂ ਪਤਾ ਸੀ ਵੀ ਗੁਰੂ ਦੀਆਂ ਇਹ ਵਡਿਆਈਆਂ ਨੇ, ਉਹ ਕਿਵੇਂ ਭਤੀਜ ਜਾਂਦਾ ਕਿਸੇ ਦੀਆਂ ਗੱਲਾਂ ਤੋਂ। 22 ਮੰਜੀਆਂ ਵਿੱਚੋਂ ਨਿਕਲ ਕੇ ਮੱਖਣ ਸ਼ਾਹ ਨੇ ਫਿਰ ਦੁਬਾਰੇ ਇੱਕ ਅਰਦਾਸ ਕੀਤੀ, ਸਤਿਗੁਰੂ ਕਿਰਪਾ ਕਰ। ਕਿਸੇ ਸੇਵਕ ਨੂੰ ਪੁੱਛਿਆ, ਭਾਈ ਇੱਥੇ ਗੁਰੂ ਪਰਿਵਾਰ ਨਾਲ ਸੰਬੰਧਿਤ ਕੋਈ ਹੋਰ ਵੀ ਰਹਿੰਦੇ ਨੇ? ਉਹਨਾਂ ਜਵਾਬ ਦਿੱਤਾ, ਕਹਿਣ ਲੱਗੇ, ਹਾਂ ਇੱਥੇ ਤੇਗ ਬਹਾਦਰ ਸਾਹਿਬ ਰਹਿੰਦੇ ਨੇ। ਹਜੇ ਗੁਰੂ ਸ਼ਬਦ ਨਹੀਂ ਸੀ ਜੁੜਿਆ। ਹੁਣ ਇੱਕ ਪਲ ਸਮਝਿਓ, ਹੁਣ ਤੱਕ ਗੁਰੂ ਤੇਗ ਬਹਾਦਰ ਸਾਹਿਬ ਬਾਹਰ ਪ੍ਰਚਾਰ ਕਰਦੇ ਸਨ, ਯਾਦ ਰੱਖਿਓ। ਹੁਣ ਉਹ ਆ ਕੇ ਇੱਕ ਆਪਣੇ ਭੋਰੇ ਵਿੱਚ ਜਾਂ ਇਕਾਂਤ ਵਿੱਚ ਕਹਿ ਲਈਏ, ਕਿਸੇ ਜਗ੍ਹਾ ਕਹਿ ਲਈਏ, ਆ ਕੇ ਟਿਕ ਗਏ ਸਨ। ਕਿਉਂ? ਕਿਉਂਕਿ ਝੂਠ ਜਿਹੜਾ ਉਹ ਦੁਕਾਨਦਾਰੀਆਂ ਪਾਉਂਦਾ ਹੈ, ਅੱਜ ਵੀ ਦੁਕਾਨਦਾਰੀਆਂ ਨੇ, ਝੂਠ ਦੁਕਾਨਦਾਰੀਆਂ ਪਾਉਂਦਾ ਹੈ, ਸੱਚ ਕਦੇ ਦੁਕਾਨਦਾਰੀਆਂ ਨਹੀਂ ਪਾਉਂਦਾ। ਮੈਨੂੰ ਮਾਫ ਕਰਿਓ, ਪੱਤੇ ਵੀ ਪ੍ਰਗਟ ਹੁੰਦੇ ਨੇ, ਕੰਡੇ ਵੀ ਪ੍ਰਗਟ ਹੁੰਦੇ ਨੇ, ਟਾਹਣੀਆਂ ਵੀ ਪ੍ਰਗਟ ਹੁੰਦੀਆਂ ਨੇ, ਫੁੱਲ ਵੀ ਪ੍ਰਗਟ ਹੁੰਦਾ ਹੈ, ਖੁਸ਼ਬੋ ਕਦੇ ਪ੍ਰਗਟ ਨਹੀਂ ਹੁੰਦੀ, ਅੰਦਰ ਛੁਪੀ ਪਈ ਹੁੰਦੀ ਹੈ, ਪਰ ਉਹਦੀ ਆਪਣੀ ਸੁਗੰਧੀ ਲੋਕਾਂ ਨੂੰ ਆਪਣੇ ਵੱਲ ਖਿੱਚ ਲੈਂਦੀ ਹੈ। ਔਰ ਗੁਪਤ ਹੈ, ਦਿਸਦੀ ਨਹੀਂ ਹੈ, ਪੋਹਪ ਮੱਧ, ਪੋਹਪ ਦੇ ਵਿੱਚ, ਬਾਹਰ ਨਹੀਂ ਹੈ। ਫੁੱਲ ਦਾ ਬਾਹਰੀ ਰੂਪ ਤੁਸੀਂ ਦੇਖ ਸਕਦੇ ਹੋ, ਪੱਤੇ ਦਾ, ਕੰਡੇ ਦਾ, ਟਾਹਣੀ ਦਾ, ਟਾਹਣੇ ਦਾ ਬਾਹਰੀ ਰੂਪ ਦੇਖ ਸਕਦੇ ਹੋ, ਪਰ ਖੁਸ਼ਬੋ ਜਿਹੜੀ ਬਾਹਰਲੀਆਂ ਅੱਖਾਂ ਨਾਲ ਨਹੀਂ, ਉਹ ਵਿੱਚ ਪਈ ਹੋਈ ਵੀ ਆਪਣੀ ਖੁਸ਼ਬੋ ਦੇ ਗੁਣ ਨਾਲ ਲੋਕਾਂ ਨੂੰ ਖਿੱਚ ਲੈਂਦੀ ਹੈ। ਸੱਚ ਕਰਕੇ ਜਾਣਿਓ, ਸ਼ੁਭ ਗੁਣਾਂ ਦੀ ਖੁਸ਼ਬੋ ਹੋਵੇ ਉਹ ਤੇ ਇਕਾਂਤ ਵਿੱਚ ਬੈਠੇ ਵੀ ਪ੍ਰਗਟ ਹੋ ਜਾਂਦੀ ਹੈ। 22 ਬਾਹਰ ਟਾਹਣੀਆਂ ਵਾਂਗੂ ਖਿੱਲ ਰਹੇ ਨੇ, ਪੱਤਿਆਂ ਵਾਂਗੂ ਖਿੱਲ ਰਹੇ ਨੇ, ਕੰਡਿਆਂ ਵਾਂਗੂ ਖਿੱਲ ਰਹੇ ਨੇ, ਪਰ ਕਿਸੇ ਕੰਮ ਨਹੀਂ ਹੈ। ਬਾਬਾ ਮੱਖਣ ਸ਼ਾਹ ਲਬਾਣੇ ਨੂੰ ਪਤਾ ਲੱਗਿਆ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਵੀ ਰਹਿੰਦੇ ਨੇ। ਇੱਕ ਤਾਂ ਦਿਲ ਨੇ ਧਰਵਾਸ ਬਣਾਈ ਭਈ ਬਾਬਾ ਕਿਤੇ ਤੂੰ ਵੀ ਕੂੜ ਦਾ ਵਪਾਰੀ ਹੁੰਦਾ ਤੇ 23ਵੀਂ ਦੁਕਾਨ ਤੂੰ ਵੀ ਲਾ ਕੇ ਬੈਠ ਜਾਣਾ ਸੀ, ਪਰ ਤੂੰ 23ਵੀਂ ਦੁਕਾਨ ਨਹੀਂ ਲਾਈ, ਤੇਰੇ ਪੱਲੇ ਕੁਝ ਨਾ ਕੁਝ ਹੋਏਗਾ। ਬੂਹਾ ਖੜਕਾਇਆ, ਪਤਾ ਸੀ ਵੀ ਇਵੇਂ ਦੀ ਭਟਕਣਾ ਪਈ ਹੋਈ ਹੈ ਬਾਹਰ, ਭੱਜ ਦੌੜ ਪਈ ਹੋਈ ਹੈ, ਸਾਰੀ ਉਲਝਣ ਪਈ ਹੋਈ ਹੈ ਬਾਹਰ। ਮਾਤਾ ਜੀ ਨੇ ਪੁੱਛਿਆ, ਨਾਨਕੀ ਜੀ ਨੇ ਕੁੰਡਾ ਖੁੱਲ ਕੇ, ਆਓ ਜੀ ਆਇਆਂ ਨੂੰ, ਕਿਵੇਂ ਆਇਓ? ਕਹਿਣ ਲੱਗੇ, ਮੇਰਾ ਨਾਮ ਮੱਖਣ ਸ਼ਾਹ ਹੈ, ਸਿੱਖ ਸੰਗਤ ਮੇਰੇ ਨਾਲ ਹੈ, ਅਸੀਂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਨੇ ਨੇ। ਕਹਿਣ ਲੱਗੇ, ਕਿਉਂ? ਕਹਿਣ ਲੱਗੇ, ਅਸੀਂ ਬਚਨ ਵੀ ਕਰਨੇ ਨੇ। ਠੀਕ ਹੈ, ਆਗਿਆ ਦਿੱਤੀ, ਅੰਦਰ ਆਏ। ਗੁਰੂ ਤੇਗ ਬਹਾਦਰ ਸਾਹਿਬ ਜੀ ਬਰਾਜੇ ਨੇ ਆਪਣੇ ਆਸਣਾਂ ਤੇ, ਮੱਖਣ ਸ਼ਾਹ ਰਬਾਣੀ ਨੇ ਜੋ ਪਹਿਲਾਂ ਕਰਦੇ ਆਏ ਸਨ ਉਹੀ ਇੱਥੇ ਕੀਤਾ। ਦੋ ਮੋਹਰਾਂ ਕੱਢੀਆਂ, ਚਰਨੀ ਰੱਖੀਆਂ, ਮੱਥਾ ਟੇਕਿਆ। ਜਦੋਂ ਮੱਥਾ ਟੇਕ ਕੇ ਤੁਰਨ ਲੱਗੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਕ ਬਚਨ ਆਖਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਲੰਮੇ ਸਮੇਂ ਤੋਂ ਗੁਰੂ ਘਰ ਨਾਲ ਜੁੜੇ ਹੋਏ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਤਾਂ ਕਦੀ ਕਦੀ ਗੁਰੂ ਘਰ ਦੀ ਗੱਲ ਦਾ ਪਤਾ ਸੀ। ਉਹਨਾਂ ਆਖਿਆ ਵੀ ਮੱਖਣ ਸ਼ਾਹ ਅੱਗੇ ਤਾਂ ਬੜਾ ਦਸਬੰਧ ਦਿੰਦਾ ਹੈ, ਤੇ ਇਸ ਵਾਰੀ ਸਿਰਫ ਦੋ ਮੋਹਰਾਂ। ਉਹਨਾਂ ਬੱਚਨ ਆਖਿਆ, ਭੋ ਮੱਖਣ ਤੁਮ ਬਹੁਤ ਸਿਆਣੇ। ਕਵੀ ਸੰਤੋਖ ਸਿੰਘ ਦੇ ਬੋਲ ਨੇ, ਮੱਖਣ ਸ਼ਾਹ ਤੂੰ ਸਿਆਣਾ, ਜਿਹੜਾ 22 ਮੰਜੀਆਂ ਵਿੱਚੋਂ ਨਿਕਲ ਕੇ ਆ ਗਿਆ ਤੂੰ ਅੱਤ ਦਾ ਸਿਆਣਾ ਹੈ, ਤੂੰ ਇਹਨਾਂ ਦੇ ਚੱਕਰ ਚ ਨਹੀਂ ਫਸਿਆ,
ਤੂੰ ਬਾਈਆਂ ਨੂੰ ਮਿਲ ਕੇ ਵੀ, ਬਾਈ ਵਾਰੀ ਮੱਥਾ ਟੇਕ ਕੇ ਵੀ, ਬਾਈਆਂ ਦੀਆਂ ਗੱਲਾਂ ਸੁਣ ਕੇ ਵੀ, ਤੇਰੇ ਚਿੱਤ ਵਿੱਚ ਇੱਕ ਤਮੰਨਾ ਸੀ, ਉਹਨਾਂ ਬਾਈਆਂ ਦੀਆਂ ਗੱਲਾਂ ਨਾਲ ਤੇਰਾ ਮਨ ਹੀ ਪਤੀਜਿਆ, ਉਹਨਾਂ ਬਾਈਆਂ ਦੇ ਅਡੰਬਰਾਂ 'ਚ ਤੇਰਾ ਮਨ ਹੀ ਰੁਕਿਆ। ਤੂੰ ਬੜਾ ਸਿਆਣਾ ਬੰਦਾ ਹੈ ਜਿਹੜਾ ਬਾਈਆਂ 'ਚ ਨਿਕਲ ਕੇ ਆ ਗਿਆ, ਤੂੰ ਫਿਰ ਵੀ ਤੇਈਵੇਂ ਦੀ ਭਾਲ ਕੀਤੀ। ਹੁਣ ਇਹ ਗੱਲ ਬਾਈਆਂ 'ਚ ਕਿਸੇ ਨੇ ਨਹੀਂ ਸੀ ਕਹੀ। ਜਦੋਂ ਮੱਖਣ ਸ਼ਾਹ ਨੂੰ ਇਸ ਗੱਲ ਦਾ ਪਤਾ ਲੱਗਾ, ਔਰ ਦੂਜੀ ਗੱਲ ਯਾਦ ਰੱਖਿਓ, ਜੇ ਜਿਉਂ ਅੰਧਕਾਰ ਦੀਪਕ ਪ੍ਰਗਾਸ, ਗੁਰਦਰਸ਼ਨ ਦੇਖ ਮਨ ਹੋਏ ਵਿਕਾਸ। ਦੇਖਣ ਨੂੰ ਤਾਂ ਸਾਰੇ ਇੱਕੋ ਜਿਹੇ ਲੱਗਦੇ ਨੇ, ਪਰ ਜਿਵੇਂ ਅੰਧਕਾਰ ਵਿੱਚ ਦੀਵਾ ਜਗਾ ਦਈਏ ਤੇ ਚਾਨਣ ਹੋ ਜਾਂਦਾ, ਪਹਿਚਾਨਣਾ ਸੌਖਾ ਹੋ ਜਾਂਦਾ। ਗੁਰੂ ਦਾ ਸਿੱਖ ਹੋਵੇ, ਭਾਵਨਾ ਲੈ ਕੇ ਆਇਆ ਤੇ ਗੁਰੂ ਦੇ ਦਰਸ਼ਨ ਕਰਕੇ ਉਹਦੇ ਅੰਦਰਲਾ ਹਨੇਰਾ ਦੂਰ ਹੋ ਜਾਂਦਾ। ਅੰਦਰ ਸੱਚਾ ਨੇ ਜੇ ਕਿਸੇ ਦੇ ਹੋਵੇ, ਅੰਦਰ ਜੇ ਕਿਸੇ ਦੇ ਅੰਦਰ ਹੋਵੇ, ਗੁਰੂ ਨਹੀਂ ਤਬਦੀਲ ਹੁੰਦਾ, ਤਬਦੀਲ ਤੇ ਅਸੀਂ ਹੁੰਦੇ ਰੋਜ਼, ਸਾਡੀ ਭਾਵਨਾ ਤਬਦੀਲ ਹੁੰਦੀ ਹੈ। ਅੰਦਰ ਸੱਚਾ ਨੇ ਲਾਇਆ ਪ੍ਰੀਤਮ ਆਪਣੇ, ਤਨ ਮਨ ਕੋਏ ਨਿਹਾਲ, ਜਾਂਗੁਰ ਦੇਖਾਂ ਸਾਹਮਣੇ। ਉਹਦਾ ਤੇ ਤਨ ਮਨ ਨਿਹਾਲ ਹੋ ਜਾਂਦਾ ਜਦੋਂ ਗੁਰੂ ਨੂੰ ਸਾਹਮਣੇ ਵੇਖਦਾ। ਅੰਦਰ ਨੇ ਸੱਚਾ ਹੋਵੇ, ਪਿਆਰ ਸੱਚਾ ਹੋਵੇ। ਹੁਣ ਜਦੋਂ ਉਹਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਬਚਨ ਸੁਣੇ, ਹੁਣ ਬਸ ਫਿਰ ਅੰਦਰ ਨਾ ਖਲੋ ਸਕੇ, ਆਪਣੇ ਮੰਗ ਭਟਕਦੇ ਬਾਕੀ ਲੋਕਾਂ ਨੂੰ ਸੁਨੇਹਾ ਦੇਣ ਵਾਸਤੇ ਕੋਠੇ ਤੇ ਚੜ ਗਏ। ਕੋਠੇ ਤੇ ਚੜ ਕੇ ਉੱਚੀ ਉੱਚੀ ਰੌਲਾ ਪਾ ਦਿੱਤਾ, ਗੁਰੂ ਲਾ ਦੋ ਰੇ, ਗੁਰੂ ਲਾ ਦੋ ਰੇ, ਗੁਰੂ ਲੱਭ ਪਿਆ। ਸਿੱਖ ਸੰਗਤ ਜੀ, ਗੁਰੂ ਲੱਭ ਪਿਆ। ਇਹ ਜਿਹੜੇ ਪਹਿਲੇ ਲੱਭੇ ਪਏ ਨੇ ਗੁਰੂ ਨਹੀਂ ਹੈ, ਜਿਹੜੇ ਪਹਿਲੇ ਲੱਭੇ ਪਏ ਨੇ ਗੁਰੂ ਨਹੀਂ ਹੈ, ਗੁਰੂ ਤੇ ਬਿਰਤੀ ਨਾਲ ਲੱਭਣਾ ਪਿਆ ਤੇ ਗੁਰੂ ਲੱਭ ਪਿਆ। ਧੰਨ ਨੇ ਉਸ ਵੇਲੇ ਦੇ ਸਿੱਖ ਜਿਨ੍ਹਾਂ ਨੇ, ਸਾਰਿਆਂ ਨੇ ਬਾਬਾ ਮੱਖਣ ਸ਼ਾਹ ਦਾ ਆਖਾ ਮੰਨ ਲਿਆ, ਸਾਰੇ ਦੇ ਸਾਰੇ ਗੁਰੂ ਚਰਨਾਂ ਵਿੱਚ ਆ ਕੇ ਜੁੜ ਗਏ, ਬੇਅੰਤ ਭੇਟਾਵਾਂ ਦੇ ਅੰਬਾਰ ਲੱਗ ਗਏ। ਇੱਕ ਅਜੀਬ ਗੱਲ ਵਰਤਦੀ ਹੈ ਜਿਹੜੀ ਸਾਨੂੰ ਅੱਜ ਵੀ ਜ਼ਿੰਦਗੀ 'ਚ ਬੜੀ ਵੱਡੀ ਗਵਾਹੀ ਦਿੰਦੀ ਹੈ, ਅਗਰ ਅੱਜ ਅਸੀਂ ਉਹ ਮੰਨ ਲਈਏ ਗੱਲ ਤੇ ਸੱਚ ਕਰਕੇ ਜਾਣੇ ਹੋ, ਸਾਡੇ 99% ਜਿਹੜੇ ਮਸਲੇ ਨੇ ਹੱਲ ਹੋ ਜਾਣੇ ਨੇ। ਉਹ ਕਿਹੜੀਆਂ ਵਿਚਾਰਾਂ ਨੇ, ਅਜੋਕੀ ਜ਼ਿੰਦਗੀ ਵੀ ਸਫਲ ਹੋ ਸਕਦੀ ਹੈ, ਅਤੇ ਬਾਕੀ ਇਤਿਹਾਸ ਦਾ ਪੱਖ ਮੈਂ ਤੁਹਾਡੇ ਨਾਲ ਕੱਲ੍ਹ ਰੋਜ਼ ਲੜੀ ਦੇ ਦਰਮਿਆਨ ਆਪਾਂ ਸਾਂਝਾ ਕਰਾਂਗੇ। ਜਦ ਤੱਕ ਐਤਵਾਰ ਤੱਕ ਦੀਵਾਨ ਸਾਂਝੇ ਨੇ, ਉਦੋਂ ਤੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਹੀ ਲੜੀ ਆਪਾਂ ਸਾਂਝੀ ਕਰਨੀ ਹੈ, ਅਤੇ ਕਿਰਪਾ ਕਰਿਓ ਜੇ ਰੋਜ਼ ਦਰਸ਼ਨ ਦੇਣ ਦੀ, ਤਾਂ ਕਿ ਆਪਾਂ ਰਲ ਮਿਲ ਕੇ ਬੈਠ ਕੇ ਵਿਚਾਰਾਂ ਕਰ ਸਕੀਏ। ਜੇ ਹੋਰ ਕੁਝ ਵੀ ਨਹੀਂ ਤਾਂ ਇੰਨਾ ਕੁ ਸਮਾਂ ਜ਼ਰੂਰ ਗੁਰੂ ਨਾਲ ਸਾਂਝਾ ਕਰਿਆ ਕਰੀਏ, ਤਾਂ ਕਿ ਅਸੀਂ ਵੀ ਅੰਦਰ ਵਸਾ ਸਕੀਏ ਅਤੇ ਆਪਣੇ ਬੱਚਿਆਂ ਨੂੰ ਦੱਸ ਸਕੀਏ। ਕਾਰੋਬਾਰ ਮਕਾਨ ਬਣਾ ਕੇ, ਚੰਗੀਆਂ ਗੱਡੀਆਂ, ਕਾਰੋਬਾਰ ਦੇ ਕੇ ਬਹੁਤ ਕੁਝ ਦੇ ਕੇ ਜਾਓਗੇ ਵਿਰਸੇ ਵਿੱਚ, ਪਰ ਜੇ ਸਿੱਖੀ ਦੀ ਭਾਵਨਾ ਨਾਲ ਦੇ ਕੇ ਗਏ, ਫਿਰ ਮੇਰਾ ਖਿਆਲ ਹੈ ਵੀ ਅਸੀਂ ਉਹਨਾਂ ਨੂੰ ਧਨਵਾਨ ਤਾਂ ਬਣਾ ਦਿਆਂਗੇ ਪਰ ਇਨਸਾਨ ਨਹੀਂ ਬਣਾ ਪਾਵਾਂਗੇ। ਇਨਸਾਨ ਅਤੇ ਧਨਵਾਨ ਵਿੱਚ ਅੰਤਰ ਹੁੰਦਾ, ਅਤੇ ਇਨਸਾਨ ਉਹ ਤਦ ਹੀ ਬਣ ਸਕਦੇ ਨੇ ਜੇ ਧਰਮ ਉਹਨਾਂ ਦੀ ਬੁੱਕਲ ਵਿੱਚ ਹੋਇਆ। ਬਾਕੀ ਵਿਚਾਰਾਂ ਕਰ ਲਓ, ਹੋਈਆਂ ਭੁੱਲਾਂ ਦੀ ਖਿਮਾ ਅਦਬ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਵਿਚਾਰਾਂ ਦੀ ਸਾਂਝ ਪਾ ਰਹੇ ਸਨ ਬਹੁਤ ਹੀ ਸਤਿਕਾਰਯੋਗ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਬਹੁਤ ਧੰਨਵਾਦ ਹੈ ਭਾਈ ਸਾਹਿਬ ਜੀ ਉਹਨਾਂ ਦਾ, ਜੋ ਗੁਰੂ ਸਾਹਿਬਾਨ ਦੇ ਜੀਵਨ ਤੇ ਚਾਨਣਾ ਪਾ ਰਹੇ ਸਨ। ਗੁਰਮੁਖ ਪਿਆਰੋ, ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ ਕਿ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ ਜੋ ਸਮਾਗਮ ਚੱਲ ਰਹੇ, ਉਹਨਾਂ ਵਿੱਚ ਹਾਜ਼ਰੀਆਂ ਭਰਨ ਵਾਸਤੇ ਵਿਸ਼ੇਸ਼ ਤੌਰ 'ਤੇ ਭਾਈ ਸਾਹਿਬ ਜੀ ਹੁਣੇ ਆਪਣੇ ਪਾਸ ਪਹੁੰਚੇ ਹਨ, ਜੋ ਹਰ ਰੋਜ਼ ਇਸੇ ਸਮੇਂ 7 ਤੋਂ 8 ਵਜੇ ਤੱਕ ਕਥਾ ਵਿਚਾਰਾਂ ਦੀ ਸਾਂਝ ਪਾਇਆ ਕਰਨਗੇ। ਬਾਪੂ ਜੀ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਲਾ ਲੈਣ, ਜਿੱਥੇ ਆਪ ਆਉਂਦੇ ਹੋਰ ਵੀ ਗੁਰਮੁਖ ਪਿਆਰਿਆਂ ਜ਼ਰੂਰ ਨਾਲ ਲੈ ਕੇ ਆਇਆ ਕਰੋ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਗੁਰਮੁਖ ਪਿਆਰੇ ਆਉਂਦੇ ਹਨ, ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਵੱਧ ਤੋਂ ਵੱਧ ਪਹੁੰਚ ਕੇ ਲਾਹਾ ਲੈ ਸਕੀਏ ਅਤੇ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ
2 ਦਸੰਬਰ ਸ਼ੁੱਕਰਵਾਰ ਵਾਲੇ ਦਿਨ ਸ਼ਾਮ ਨੂੰ 6 ਵਜੇ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਅਤੇ 4 ਦਸੰਬਰ ਉਸ ਸ਼ਾਮ ਨੂੰ 6 ਵਜੇ ਉਹਨਾਂ ਦੇ ਭੋਗ ਪਾਏ ਜਾਣਗੇ। ਬੇਨਤੀ ਹੈ ਕਿ ਆਪ ਜੀ ਨੇ ਤਿੰਨੇ ਦਿਨ ਉਦੋਂ ਵੀ ਹਾਜ਼ਰੀਆਂ ਭਰਨੀਆਂ, ਬਾਣੀ ਪੜ੍ਹਨੀ, ਬਾਣੀ ਸੁਣਨੀ ਅਤੇ ਸੇਵਾ ਵਿੱਚ ਵੀ ਹੱਥ ਵਟਾਉਣਾ। ਬਹੁਤ ਧੰਨਵਾਦੀ ਹੋਵਾਂਗੇ। ਸੋ ਗੁਰਮੁਖ ਪਿਆਰੇ, ਹੁਣ ਆਨੰਦ ਸਾਹਿਬ ਦੇ ਪਾਠ ਹੋਣਗੇ ਅਤੇ ਦੀਵਾਨਾਂ ਦੀ ਸਮਾਪਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਦਾ ਪਾਇਆ ਸਹਿਜ ਸੇਤੀ, ਮਨ ਵਜੀਆ ਵਾਦਾਹੀਆ, ਰਾਗ ਰਤਨ ਪਰਿਵਾਰ ਪ੍ਰੀਆ, ਸ਼ਬਦ ਗਾਵਣੇ ਆਈਆ, ਸ਼ਬਦੋ ਤਾ ਗਾਵ ਹਰੀ ਕੇਰਾ, ਮਨ ਜਿਨੀ ਵਸਾਇਆ ਕਹਿ ਨਾਨਕੇ ਆਨੰਦ ਹੋਆ, ਸਤਿਗੁਰੂ ਮੈਂ ਪਾਇਆ ਇਹ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣ, ਸਭਨਾ ਗੱਲਾਂ ਸਮਰੱਥ ਸਵਾਮੀ, ਸੋ ਕਿਉਂ ਮਨ ਵਿਸਾਰੇ ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ, ਸਾਚੇ ਸਾਹਿਬਾ ਕਿਆ ਨਾਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹੇ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ।